आहा बढ़ के रखिया इन्ने साल उदा हिसाब किताब दो दे सकते हो कोई हुण अगा नेड़े आ गया पिछा रह गया दूर ज्यादा ऐ लगता ते हुण चीजा सुधारन तुरे हुए हो ये बायस बूस वाली कोई कहानी नहीं अपने भाईचारे का अपने लोगों का जन समूह कनेडियन का हकों की राखी दे लई जिहड़ी गल करनी है करनी चाहिए है सब अडंबर आ रुकण दे लई कोई अंतरीब अंदरों कढ के परा नहीं रख सकता कोई भी काम करन लग्या जब दुपहरे रोटी खाने हो नाल दे बंदे खांदे ने ब्रैड ते तुसीं ले जाओ तां ब्रैड फिर कदों साग दा कौला कढ के बहने उत्थे उन्हां वांगू जे लगना है बे सानू सब वधिया कहण बायस नहीं ये साऊ बंदे ने नहीं ये नहीं गल है वड्डिया वड्डिया नू सब तो शर्म की गल जिन्हें उन्हें बदबगज ने कातल ने जिहड़ा कुछ करना सी कर दिता मीडिया तो उन्नी भी मिनट सीबीसी अर्गे तो नैशनल न्यूज पेपर नैशनल उन्होंने बुलेटिन से भी मिनट लग गए कल एड्रियन आर्सनो हनुमान सिंह कर रहे थी भी मिनट लग गए नौ लैंड भी कौन सी तीन सैकंड च नौ लैके खत्म बे ओदी हले असी देख रहे हैं भी सब कोई ओदा मानसिक लैवल ते जे ते बो लंडन पुलिस हले इनवैसटीगेट कर रहा 20 साल का बच्चा की उदा की इनवैसटीगेट करना तुसी तारा जोड़न लई इनवैसटीगेट ना दस्तो नौ दा ओदा शुरू दे पहले जिवें बुलेट क्रैश च कहदे सी मिस्टर सिद्धू कैलगरी तो जा हुंदा कोई अल सुलेमानी तां फिर तुसी दस दे जे ना इथियोपिया ते सुडान ते सोमालिया ते किथों ते आईसिस ते आईसल पता नहीं किहड़े कोई जोड़ने सी इहनू चैक कर रहे अफगानिस्तान तां नहीं गया जबलियां ने ते असी जे अपनी गल करनी आ साडे कोल अपने वर्षे कढे होए ने ओ बस इहनू डिनाउंस करना इह कम्यूनिटी लई हक च होवे ना होवे इहनू टालो ते मुसलमान वीर जिहड़े इत्थे वसदे आ सुणदा कोई जिन्ने क सुणदे आ अपने आप नू किते इकट्ठे होके बह के अपना दिमाग लाओ जिहड़े तुसी ना हथ ठोके बने फिरदे हो तुहानू जेबां च पई फिरदे इत्थे मंत्री शंतरी बई तुहाडे ब्याहां ते जाया है तुहाडे निकाहां ते जाया है जे तुहाडी कोई पक्ष पूर्ण वाला हुंदा ते गल कोई हुंदी हुंदी हुण नू कोई इह कहानी चलदी किन्नी हेट क्राइम दीआं 70-70 घटनावां इक साल दे विच 12 महीने च पांच पांच छे छे घटनावां एक महीने दीआं मस्जिद के कतल मस्जिदों के छे बंदे शरम कबैक के मारते जा प्यार करने वाला तो चार्टर ऑफ राइट्स वाले झंडे चक्की फिरते हैं जा कहो कह जाके कबैक का जोड़ा सैकुलर जोड़ा ला वह गलत है कहो जाके कह सकते हो नहीं कह सकते ट्रूडो कह सकता नहीं कह सकता जेडे कहते हैं जगमीत सिंह अर्गे उन्होंने फिर झलना पैंदा बंदे आके कट्ठ दे विच बेइज्जती करते हैं सुनदियां पैंदियां कोई दिमाग हिले वाली प्रेस कॉन्फ्रेंस च आके मुंह ते आके छिट्टे सिड़दी है अपने वो भी अच्छे हैं हम भी अच्छे हैं तू भी चंगा मैं भी चंगा सारे चंगे तू चंगा कहना बस नहा ना ना ये तो बहुत वधिया जॉली फेस साऊ फेस ते लाल टाइया काले टक्सीडो ये बड़े वधिया ने क्योंकि टंगी नहीं कोई तुर फिर कहानियां उपर लाल फिफ्टिया वाले भी बैठे ने भी शको मां रहन मोटी मलाई जिदन थोड़ा जा रौला पैण मूह चाके बैग बड़ा हो जाओ दो कंपनियां नू फंडिंग इहनू दिओ इहनू दिओ इहनू दिओ आ दिओ पांच साल पांच दस साल पंद्रह साल बीस साल पच्ची साल एक बार होर वन टाइम मोर करो कहानी पक्की कोई डायवर्सिटी डिवर्सिटी का शब्द नहीं सब ढकाउ जाए ढकवंज है सब बराबर ने मीन सब बराबर ने तुसी 200 साल पहला आके दबले गरीब असी 100 साल पहला आके साडा शिप इत्थे लग गया कहदी डाइवर्सिफिकेशन सिर्फ सुनखे रंग ते नीलियां अखां करके डाइवर्सिफिकेशन है सब तो बड़ा स्कैम है डाइवर्सिटी का उतों बड़ा साडे बंदे स्कैम करदे जिहड़े इहदे नां ते फंडिंग लैके ठक ठका चलाई बैठे इकट्ठे रहना गैटो बन जाना हर दूजा घर यह परलिया का ढिलों का बराड़ा का आ संघिया का संघेड़िया का हो लो कट्ठे फिर ही चलो वो कहते इतने बैठे इन्ने असी अड रखे वी आर दे एंड अस असी फिर इधर हाँ ते इधर आ कुछ डाइवर्सिटी तो फक्के छते
ਡਾਇਵਰਸਿਟੀ ਅਸਲ ਹੁੰਦੀ ਆ 20 ਸਾਲ ਵਾਲੇ ਬਦਮਗਜ ਟੱਬਰ ਤੇ ਤਿੰਨ ਪੀੜ੍ਹੀਆਂ ਨੂੰ ਇੱਕੋ ਵਾਰ ਖਤਮ ਨਾ ਕਰਦੇ ਟਰੱਕ ਤੇ ਚਾੜ ਕੇ 20 ਸਾਲ ਵਾਲੇ ਨੂੰ ਹੱਥ ਨਹੀਂ ਧੋਣੇ ਆਉਂਦੇ ਹੁੰਦੇ ਹਲੇ ਕਿੱਥੋਂ ਆਈ ਜ਼ਹਿਰੀਲੀ ਉਹ ਕਿੱਥੋਂ ਨਫ਼ਰਤ ਦੀਆਂ ਗੱਲਾਂ ਚੱਲੀਆਂ ਕਿਹੜੀ ਜਗ੍ਹਾ ਤੋਂ ਦੇਖ ਕੇ ਚੱਲੀਆਂ ਜਾਂ ਆਲੇ ਦੁਆਲੇ ਨੇਬਰਹੁੱਡ ਹੈ ਜਾਂ ਮਟੀਰੀਅਲ ਹੈ ਜਾਂ ਕੋਈ ਮੀਡੀਆ ਜਿੱਥੋਂ ਬੰਦੇ ਨੂੰ ਉਹਦੇ ਦਿਮਾਗ ਚ ਆਈ ਤੇ ਕਿੱਥੋਂ ਆ ਗਈ ਇਹ ਜ਼ਹਿਰ ਇਹਦੀ ਸਭ ਫੇਲ ਹੈ ਕੋਈ ਬੁੱਕੇ ਬਾਕੇ ਨਹੀਂ ਕੰਡੇ ਕੰਡੇ ਨੇ ਗੁਲਾਬ ਦਾ ਫੁੱਲ ਗੁਲਾਬ ਦਾ ਫੁੱਲ ਹੈ ਵਪਾਰਕ ਸੰਦੇਸ਼ ਸਰਦਾਰ ਪ੍ਰਭਜੋਤਪਾਲ ਸਿੰਘ ਜੀ ਲਾਈਨ ਨੰਬਰ 2 ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਸਿੰਘ ਸਾਹਿਬ ਜਦਾ ਤੁਸੀਂ ਜਿਹੜੀ ਗੱਲ ਕਰ ਰਹੇ ਸੀ ਉਹ ਡੈਰੀ ਅਟ ਜਿਹੜੀ ਵਾਰਤਾ ਵਾਪਰੀ ਹੈਗੀ ਆ ਬਿਲਕੁਲ ਇਹ ਇੱਕ ਉਹ 20 ਸਾਲਾਂ ਦਾ ਇੱਕ ਨਿਆਣਾ ਨਹੀਂ ਹੈਗਾ ਇੱਕ ਸੋਚ ਉਹਦੇ ਪਿੱਛੇ ਹੈਗੀ ਆ ਜਿਹਦੇ ਕਰਕੇ ਉਹ ਗੱਲ ਹੋਈ ਆ ਬਿਲਕੁਲ ਉਹ ਜਿੱਦਾਂ ਤੁਸੀਂ ਸਾਰੀਆਂ ਗੱਲਾਂ ਕੀਤੀਆਂ ਤੇ ਕਿਉਂ ਨੀ ਉਹਨੇ ਦੇਖਿਆ ਅਸੀਂ ਹੋਰ ਕਿਸੇ ਤੇ ਨੀ ਚਾੜਿਆ ਉਹ ਕਾਹਦੇ ਉਹਨਾਂ ਤੇ ਜਾ ਕੇ ਚਾੜਿਆ ਕੀ ਗੱਲ ਹੈਗੀ ਆ ਤੇ ਮੈਂ ਇਹਦੇ ਨਾਲ ਨਾਲ ਇੱਕ ਗੱਲ ਜਿਹੜੇ ਤੁਸੀਂ ਸਦਾ ਹੀ ਇਸ ਗੱਲ ਦਾ ਹੋਕਾ ਦਿੰਦੇ ਆ ਜਿਹੜਾ ਆ ਕੋਈ ਮਜ਼ਲੂਮਾਂ ਦੇ ਹੱਕਾਂ ਦੀ ਗੱਲ ਸਦਾ ਹੀ ਕਰਦੇ ਆ ਤੇ ਇੱਥੇ ਮੈਂ ਗੱਲ ਕਹਿਣੀ ਚਾਹੁੰਦਾ ਇੱਕ ਸਾਡੇ ਚ ਇਹ ਧਾਰਨਾ ਹੈਗੀ ਆ ਵੀ ਕਈ ਵਾਰੀ ਅਸੀਂ ਸੋਚਦੇ ਹਾਂ ਅਸੀਂ ਬਹੁਤ ਥੋੜੀ ਗਿਣਤੀ ਵਿੱਚ ਹੈਗੇ ਆ ਜਿਹੜੇ ਗੱਲ ਕਰਨ ਵਾਲੇ ਆ ਅਸੀਂ ਗੱਲ ਕਰਦੇ ਆ ਤੇ ਕਾਹਦੇ ਕਰਦੇ ਆ ਕਈ ਇਲਜ਼ਾਮ ਲਾਉਂਦੇ ਆ ਅਸੀਂ ਦੋ ਚਾਰ ਗੱਲ ਕਰਦੇ ਆ ਇਹੋ ਜਿਹੀ ਗੱਲ ਕੋਈ ਨੀ ਹੈਗੀ ਕਦੀ ਵੀ ਆਪਣੇ ਆਪ ਨੂੰ ਘੱਟ ਨੀ ਸਮਝਣਾ ਚਾਹੀਦਾ ਮੈਨੂੰ ਇੱਕ ਘਟਨਾ ਯਾਦ ਆਉਂਦੀ ਹੈਗੀ ਆ ਨਿਊਯਾਰਕ ਦੇ ਵਿੱਚ ਇੱਕ ਕੱਲਾ ਹੀ ਪ੍ਰੋਟੈਸਟਰ ਖੜਾ ਸੀ ਮੇਰੇ ਖਿਆਲ ਕਸ਼ਮੀਰ ਦੇ ਹਾਲਾਤਾਂ ਤੇ ਸੀ ਉਹ ਕੱਲਾ ਹੀ ਜਦੋਂ ਸਨੋ ਪੈਂਦੀ ਮੀਂਹ ਪੈਂਦੇ ਚ ਖੜਾ ਸੀ ਤਾਂ ਉਹ ਇੰਟਰਨੈਸ਼ਨਲ ਨਿਊਜ਼ ਬਣੀ ਸੀ ਸੋ ਆਪਣੇ ਆਪ ਨੂੰ ਕਦੀ ਵੀ ਘਟਾ ਕੇ ਨਾ ਦੇਖੋ ਜਿੱਥੇ ਤੁਹਾਨੂੰ ਗਲਤ ਲੱਗਦਾ ਉੱਥੇ ਗਲਤੀ ਗੱਲ ਜ਼ਰੂਰ ਕਰੋ ਬਾਕੀ ਇਹਨਾਂ ਲੀਡਰਾਂ ਤੋਂ ਕੀ ਆਸ ਰੱਖ ਸਕਦੇ ਹੁਣ ਜਿਹੜਾ ਦੂਜਾ ਆਪਣੇ ਲਿਬਰਲ ਪਾਰਟੀ ਹੈਗੀ ਹੈ ਇਹਨਾਂ ਦੇ ਵੀ ਜਿੱਦਾਂ ਬਿਆਨ ਜਿਹੜੇ ਆ ਬੁਸ਼ੀਬਾਸ਼ੀ ਆ ਰਹੇ ਆ ਕੋਈ ਬਾਹਲਾ ਜਿੱਦਾਂ ਨਹੀਂ ਹੈਗਾ ਜਿੱਦਾਂ ਵੀ ਜੋ ਹੋਣਾ ਚਾਹੀਦਾ ਤੇ ਬਾਕੀ ਦੂਸਰੇ ਪਾਸੇ ਪੀਸੀ ਪਾਰਟੀ ਦਾ ਵੀ ਜਦੋਂ ਰਾਜ ਸੀ ਮੈਨੂੰ ਗੱਲ ਚੇਤੇ ਆ ਗਈ ਆਪਣੇ ਉਹਨੀ ਜਿਹੜਾ ਮੁਰਕੇ ਦੇ ਖਿਲਾਫ ਜਿਹੜਾ ਬਿੱਲ ਲਿਆਂਦਾ ਸੀ ਉਹ ਸਾਡੇ ਜਿਹੜੇ ਕਮਿਊਨਿਟੀ ਚ ਟਿਮ ਉੱਪਲ ਸਾਹਿਬ ਆ ਉਹਨਾਂ ਰਾਹੀਂ ਲਿਆ ਕੇ ਆਏ ਸੀ ਹਾਲਾਂਕਿ ਉਹ ਆਪ ਕੋਈ ਵੀ ਪ੍ਰਜੈਂਟ ਕਰ ਸਕਦਾ ਸੀ ਸਾਨੂੰ ਜਿੱਥੇ ਕਿਤੇ ਵੀ ਸਾਡੇ ਜਿਹੜੇ ਇਹ ਲੀਡਰ ਹੈਗੇ ਆ ਜਦੋਂ ਪਾਰਲੀਮੈਂਟ ਚ ਜਾਂਦੇ ਦੇਖਣਾ ਚਾਹੀਦਾ ਇਹਨਾਂ ਦੀ ਬੈਕਬੋਨ ਹੈਗੀ ਕਿ ਨਹੀਂ ਹੈਗੀ ਇਹਨਾਂ ਨੇ ਜਾ ਕੇ ਉੱਥੇ ਸਾਡੀ ਗੱਲ ਕਰਨੀ ਆ ਕਿ ਉਹਨਾਂ ਦੀ ਚਾਕਰੀ ਕਰਨੀ ਆ ਉੱਥੇ ਪੋਸਟਰ ਬੋਏ ਬਣਨਾ ਜਾਂ ਇਹਨੀ ਕੋਈ ਧੜੱਲੇ ਦੀ ਗੱਲ ਕਰਨੀ ਜੇ ਨਹੀਂ ਕੋਈ ਇਹਨਾਂ ਚ ਜ਼ਰਬਾ ਹੈਗਾ ਨਹੀਂ ਧੜੱਲੇ ਦੀ ਗੱਲ ਕਰਦੇ ਸਿਰਫ ਤੇ ਸਿਰਫ ਤੁਹਾਡੇ ਵੀਜ਼ੇ ਲਵਾਉਣ ਤੇ ਭੂਆ ਮਾਮੇ ਦੇ ਚਿੱਠੀ ਦਵਾਉਣ ਤਾਂ ਹੀ ਇਹਨਾਂ ਦਾ ਕੰਮ ਆ ਤੇ ਇਹਨਾਂ ਨੂੰ ਵੋਟ ਪਾਉਣੀ ਬੰਦ ਕਰੋ ਉਹ ਨਾਰੀਕੇ ਵਾਲੇ ਇੱਕ ਬਜ਼ੁਰਗ ਆਉਂਦੇ ਹੁੰਦੇ ਨੇ ਕਹਿੰਦੇ ਸਾਨੂੰ ਵੋਟ ਪਾਉਣੀ ਆਉਂਦੀ ਉਹਨਾਂ ਦੀ ਗੱਲ ਸੱਚੀ ਆ ਸਾਨੂੰ ਵੋਟ ਨਹੀਂ ਪਾਉਣੀ ਆਉਂਦੀ ਅਸੀਂ ਦੂਜਾ ਮਾਮੇ ਭੂਆ ਦੇ ਪੁੱਤ ਕਰਕੇ ਵੋਟ ਪਾਉਂਦੇ ਹਾਂ ਅਸੀਂ ਕਦੀ ਸੋਚ ਕੇ ਨਹੀਂ ਪਾਈ ਵੀ ਜਿਹੜੇ ਸਾਡੇ ਮਨੁੱਖੀ ਹੱਕ ਆ ਉਹਦੇ ਵਿੱਚ ਅੱਜ ਕਿਤੇ ਨਾ ਹੋ ਰਿਹਾ ਕੱਲ ਨੂੰ ਸਾਡੇ ਨਾਲ ਵੀ ਉਹੀ ਹੋਣਾ ਜੇ ਅੱਜ ਅਸੀਂ ਇਹਨਾਂ ਦਾ ਖਿਆਲ ਨਾ ਰੱਖਿਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ ਬਿਲਕੁਲ ਬਜ਼ੁਰਗ ਆਉਂਦੇ ਹੁੰਦੇ ਸੀ ਕਿਤੇ ਢਿੱਲੇ ਹੋ ਗਏ ਉਹ ਆ ਕੇ ਸਦਾ ਗੱਲ ਹੀ ਇਹ ਕਹਿੰਦੇ ਸੀ ਸਾਹਿਬ ਮਾਨ ਦੇ ਬੰਦੇ ਸੀ ਗੱਲ ਹੈ ਤੁਹਾਨੂੰ ਲੋਕੋ ਅਕਲ ਇਹ ਨੀ ਹੈ ਸਿੱਖਾਂ ਨੂੰ ਜਮਾ ਹੀ ਅਕਲ ਨੀ ਵੋਟ ਕਿਵੇਂ ਪਾਉਣੀ ਹੈ ਪੱਕੀ ਉਹ ਗੱਲ ਕਰਦੇ ਸੀ ਕਰੜੇ ਕਰੜੇ ਬਜ਼ੁਰਗ ਸੀ ਪੂਰੇ ਹੈ ਤੇ ਕਦੇ ਗੱਲ ਨੀ ਆਇਆ ਨੀ ਫੋਨ ਉਹਨਾਂ ਦਾ ਰੱਬ ਸੁੱਖ ਰੱਖੇ ਠੀਕ ਠਾਕ ਹੋਣ ਤੇ ਐਨ ਕਾਇਮ ਹੋ ਕੇ ਗੱਲ ਕਰਦੇ ਸੀ ਆ ਕੇ ਤੇ ਬਈ ਜੇ ਵੋਟ ਨਹੀਂ ਪਾਉਣੀ ਆਉਂਦੀ ਤਾਂ ਨਹੀਂ ਪਾਉਣੀ ਆਉਂਦੀ ਜਿਹੜੀ ਉਹ ਗੱਲ ਕਹਿੰਦੇ ਸੀ ਸਦਾ ਹੀ ਠੀਕ ਗੱਲ ਕਰਦੇ ਸੀ ਉਹ ਅੱਛਾ ਦੂਸਰੀ ਇੱਕ ਹੋਰ ਗੱਲ ਤੁਹਾਡੇ ਨਾਲ ਮੈਂ ਕਰ ਲਵਾਂ ਫਿਰ ਮੈਂ ਪਸ਼ਪ੍ਰੀਤ ਸਿੰਘ ਉਹਨਾਂ ਨੇ ਗੱਲਬਾਤ ਵਾਈਟ ਹਾਊਸ ਤੋਂ ਕਰਨੀ ਹੈ ਯੂਕੌਨ ਤੋਂ ਤੇ ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਪਹਿਲਾ ਸਿੱਖਾਂ ਦਾ ਬਣ ਜਾ ਰਿਹਾ ਇੱਕ ਤੇ ਉਹ ਇਹ ਹੈ ਕਿ ਬੱਚੀਆਂ ਬਹੁਤ ਖੋ ਰਹੀਆਂ ਨੇ ਕੱਲ ਮੈਂ ਫੇਸਬੁੱਕ ਤੇ ਪਾਈ ਸੀ 14 ਵਰਿਆਂ ਦੀ ਇੱਕ ਧਿਆਣੀ ਨਹੀਂ ਲੱਭਦੀ ਤੇ ਥੋੜਾ ਜਿਹਾ ਘਰੇ ਧੀਆਂ ਨਾਲ ਜ਼ਰੂਰ ਗੱਲ ਕਰਿਓ ਕਿਤੇ ਐਬਸਫੋਰਡ ਚ ਕਿਤੇ ਲੈਂਗਲੀ ਚ ਚਿਲਾਵੈਕ ਦੇ ਵਿੱਚ ਪਿਛਲੇ 10 ਦਿਨਾਂ ਦੇ ਵਿੱਚ 2 ਫੋਟੋਆਂ ਜਿਹੜੀਆਂ ਸ੍ਰੀ RCMP ਨੇ ਛਾਪੀਆਂ ਨੇ ਤੇ 12 ਸਾਲ ਦੀ ਜਿਹੜੀ ਲੈਸੀ ਬਰਾਊਨ ਹੈ 164 ਬਲਾਕ ਜਿਹੜੇ ਨੇ 78 ਏ ਐਵਨਿਊ ਦੇ ਉੱਥੋਂ ਗੁੰਮ ਹੋ ਗਈ
ਇਹ ਜ਼ਰੂਰੀ ਹੈ ਕਿ ਗੱਲ ਬੱਚਿਆਂ ਨਾਲ ਆਪਣੇ ਨਾਲ ਕਰਿਓ, ਧੀਆਂ ਨਾਲ ਖਾਸ ਤੌਰ ਤੇ। ਬਈ ਜਦ ਇਹੋ ਜਿਹੀ ਕੁਛ ਚੱਲਦੀ ਹੁੰਦੀ ਹੈ ਉਹਦਾ ਕੋਈ ਵੀ ਕਾਰਨ ਹੋ ਸਕਦਾ, ਦੁਨੀਆਂ ਮੰਡੀ ਪੈਸੇ ਦੀ ਹੈ, ਹੁਣ ਇੱਥੇ ਪੈਸੇ ਖਾਤਰ ਕੁਛ ਵੀ ਹੋ ਸਕਦਾ। ਬਸ ਤੇ ਇੱਕ ਵਾਰ ਬਾਲ ਬੱਚੀ ਕੋਈ ਇੱਧਰ ਉੱਧਰ ਹੋ ਗਿਆ ਤੇ ਮੁੜ ਕੇ ਕਿੱਥੋਂ ਅਸੀਂ ਲੱਭਾਂਗੇ? ਇਹ ਜਿਹੜੀਆਂ ਆਹ ਲਾਈਟਾਂ ਲੂਟਾਂ ਤੇ ਇਹਨਾਂ ਦੇ ਕੈਮਰੇ ਕੂਮਰੇ ਨੇ, ਇਹ ਤਾਂ ਸਪੀਡਿੰਗ ਵਾਲੇ ਨੇ, ਰੈਡ ਲਾਈਟ ਲਈ ਨੇ, ਇਹ ਊ ਨੀ ਇਹਨਾਂ ਨੂੰ ਪਤਾ ਲੱਗਣਾ ਵੀ ਕਿੱਥੋਂ ਕਿਹੜੀ ਗੱਡੀ ਲੰਘ ਆਉਂਦੇ ਹੀ ਹੈ। ਜਦ ਗੋਲੀ ਚੱਲਦੀ ਹੈ ਗੱਡੀਆਂ ਚ ਆਉਂਦੇ ਆ, ਕਿਹੜਾ ਉੱਡਣ ਖਟੋਲੇ ਚ ਉੱਡਣ ਤਸ਼ਤਰੀ ਥੋੜਾ ਆਉਂਦੇ ਆ ਵੀ ਉੱਪਰੋਂ ਆ ਕੇ ਗੋਲੀ ਮਾਰ ਕੇ ਉੱਪਰ ਨੂੰ ਚੜ ਜਾਂਦੇ। ਇਹ ਤਾਂ ਤੁਹਾਡੇ ਮੇਰੇ ਵਰਗਾ ਰੈਡ ਲਾਈਟ ਚੋਂ ਕੱਢ ਗਿਆ ਸਪੀਡਿੰਗ ਤੋਂ, ਰੈਡ ਲਾਈਟ ਦੇ ਨਾਲ ਹੁਣ ਸਪੀਡਿੰਗ ਦਾ ਵੀ ਗੱਡਿਆ ਹੋਇਆ। ਅਸੀਂ ਤੇ ਕਿੰਗ ਜੋਰਜ ਤੇ ਖਿਆਲ ਰੱਖਿਓ, ਕਿਤੇ ਗ੍ਰੀਨ ਦੇ ਵਿੱਚ ਤੇਜ਼ ਨਾ ਲੰਘ ਜਿਓ। ਤੇ ਐਡੀ ਤੇਜ਼ ਚ ਆਉਂਦੀ ਆ ਨਾ ਉਹਨਾਂ ਦੀ ਚਿੱਠੀ, ਤੁਸੀਂ ਸੋਚ ਨੀ ਸਕਦੇ। ਇੰਨੇ ਘੰਟਿਆਂ ਦੇ ਵਿੱਚ ਮੇਲ ਕਰਦੇ ਆ ਤੁਹਾਨੂੰ ਸਿਸਟਮ, ਮਤਲਬ ਬੰਦਾ ਨੀ ਕੋਈ ਕਰਦਾ, ਬਟਨੇ ਕਰਦੇ ਆ ਫਿਰ। ਤੇ ਜਿੱਦਣ ਟਰੈਡੀਸ਼ਨਲ ਹੁੰਦੇ ਨੇ ਫਿਰ ਬਦੋ ਬਦੀ ਲੰਡੇ ਲੋਟ ਗੱਡੀਆਂ ਲਾ ਕੇ ਜਾਂ ਚਾਹ ਪਾਣੀ ਪੀਂਦੇ ਨੇ, ਉਹ ਫਿਰ ਟਰੈਡੀਸ਼ਨਲ ਹੁੰਦਾ। ਸੋ ਇਹ ਹੁਣ ਸਵਾਰੀ ਆਪਣੇ ਸਮਾਨ ਦੀ ਆਪ ਹੀ ਜ਼ਿੰਮੇਵਾਰ ਹੈ, ਆਪਣੇ ਘਰ ਦੀ ਸੁਰੱਖਿਆ ਆਪ ਕਰੋ। 911 ਤੇ ਉਸ ਤੋਂ ਬਾਅਦ ਗੱਡੀਆਂ ਆਉਣੀਆਂ ਤੇ ਵਰਦੀਆਂ ਤੇ ਲੇਜ਼ਰ ਤੇ ਟੇਜ਼ਰ ਤੇ ਪਤਾ ਨੀ ਕਿਹੜੇ ਕਿਹੜੇ ਤੇ ਪੁਲਿਸ ਡੌਗ, ਫਿਰ ਉਹ ਤਾਂ ਉਹ ਬਾਅਦ ਦੀਆਂ ਗੱਲਾਂ। ਪਹਿਲਾਂ ਆਪ ਆਪਣੇ ਘਰ ਦੀ ਰੱਖਿਆ ਦਾ ਜ਼ਿੰਮਾ ਤੁਹਾਡੇ ਚ ਹੈ, ਜਿੰਦਾ ਕੁੰਡਾ ਸਿਕਿਉਰਿਟੀ ਕੈਮਰੇ ਤੇ ਬਾਕੀ ਤੁਸੀਂ ਜਾਣਦੇ ਹੋ, ਪੰਜਾਬੀ ਬਹੁਤ ਸਿਆਣੇ ਨੇ ਇਹ ਕੰਮ ਚ। ਤੇ ਇਹ ਬੱਚੀਆਂ ਨੂੰ ਖਾਸ ਤੌਰ ਤੇ ਕਹੋ ਵੀ ਪਬਲਿਕ ਪਲੇਸ ਤੇ ਇਕੱਠ ਚ ਇਕੱਠਿਆ ਰਹਿਣਾ ਹੈ। ਜੇ ਦੋ ਚਾਰ ਦੋਸਤ ਜਾਂਦੇ ਹੋ ਕਿਤੇ ਇੱਧਰ ਉੱਧਰ ਜਾਣਾ ਹੈ ਤਾਂ ਨਿਗਾਹ ਰੱਖਣੀ ਆ, ਫੋਨ ਚਾਰਜ ਚਾਹੀਦੇ ਨੇ, ਫੋਨ ਆਉਣ ਚਾਹੀਦਾ, ਫੋਨ ਦੀ ਸਰਵਿਸ ਚਾਹੀਦੀ ਹੈ। ਆ ਹੁਣ ਆਪਣੇ ਬੱਚਿਆਂ ਦੇ ਵਿੱਚ ਇਹ ਗਰਮੀਆਂ ਚ ਹਾਈਕਿੰਗ ਹੂਕਿੰਗ ਦਾ ਬੜਾ ਅੱਜ ਕੱਲ੍ਹ ਚੱਲਿਆ ਹੋਇਆ, ਹਾਈਕਿੰਗ ਤੇ ਜਾ ਰਹੇ ਹਾਂ, ਇੱਧਰ ਜਾ ਰਹੇ ਹਾਂ, ਉੱਧਰ ਜਾ ਰਹੇ ਹਾਂ। ਜਦ ਇੱਕ ਜਾਂਦਾ ਦੂਜਾ ਦੇਖ ਕੇ ਵੀ ਜਾਂਦਾ, ਕਿਉਂਕਿ ਫੋਟੋਆਂ ਪੈਣੀਆਂ ਨੇ, ਫਿਰ ਇੱਕ ਦੂਜੇ ਨੂੰ ਦੱਸਦੇ ਨੇ ਕਿ ਇੱਥੇ ਆ ਇੱਥੇ ਜਾਓ। ਪਰ ਸਾਰਾ ਸਿਕਿਓਰ ਤੁਹਾਡਾ ਚਾਹੀਦਾ ਸਿਸਟਮ, ਤੁਹਾਡਾ ਘਰਦਿਆਂ ਨੂੰ ਪਤਾ ਹੋਵੇ, ਤੁਹਾਡਾ ਜਿਹੜੀ ਲੋਕੇਸ਼ਨ ਆਨ ਹੋਵੇ। ਤੇ ਮਤਲਬ ਜ਼ਰੂਰੀ ਹੈ, ਹੁਣ ਤੇਜ਼ ਇੰਨੀ ਜ਼ਿੰਦਗੀ ਹੋ ਗਈ, ਇੱਥੇ ਕੁਛ ਨੀ ਪਤਾ ਲੱਗਣਾ, ਕੌਣ ਕਿੱਥੇ ਲੁਕ ਗਿਆ ਕੁਛ ਨੀ ਪਤਾ ਲੱਗਦਾ। ਜੈਨੂੰ ਇਹਨਾਂ ਦੀਆਂ ਫਾਈਲਾਂ ਗਰਮ ਆ, 2 ਮਹੀਨੇ ਹੋ ਗਏ, ਜਿਹੜਾ 2 ਮਹੀਨੇ ਹੋ ਗਏ ਸੇਖੋਂ ਮੁੰਡਾ ਖੋਏ ਨੂੰ, ਪੂਰੇ 2 ਮਹੀਨੇ ਹੋ ਗਏ। 1 ਅਪ੍ਰੈਲ ਦਾ ਖੋਇਆ ਹੋਇਆ, 2 ਕਿਉਂ 2.5 ਹੋ ਗਏ, ਕਿੱਧਰ ਚਲੇ ਗਿਆ, ਕਿੱਥੇ ਜਾ ਵੜਿਆ, ਇੱਥੇ ਖੜਾ ਦੇਖਿਆ ਨਾ ਫੋਟੋ। 50,000 ਮਾਪੇ ਜਿਹੜੇ ਨੇ ਉਹਦਾ ਰਿਵਾਰਡ ਰੱਖੀ ਬੈਠੇ ਨੇ, ਕੋਈ 10 ਦੋ ਬਿਲਕਦੇ ਫਿਰਦੇ ਆ, ਨਹੀਂ ਲੱਭਿਆ। ਫੈਰੀ ਤੇ ਉਹਦਾ ਕ੍ਰੈਡਿਟ ਕਾਰਡ ਵਰਤਿਆ ਗਿਆ ਤੇ ਉਸ ਤੋਂ ਬਾਅਦ ਅੱਗੇ ਖਤਮ। ਹਰਪ੍ਰੀਤ ਸਿੰਘ ਲਾਈਨ ਨੰਬਰ 2। ਹਾਂਜੀ ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਈ ਜੀ, ਕੁੜੀਆਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਉਹ, ਹਾਂਜੀ ਖਬਰ ਪਤਾ ਲੱਗੀ ਅੱਗੇ ਤੇ ਹੋਈਆਂ ਵਾ, ਤੇ ਆਪਣੇ ਸ਼ਹਿਰ ਤੁਸੀਂ ਵੀਡੀਓ ਵੀ ਵਾਇਰਲ ਹੋਈ ਆ ਰਹੀ ਹੈ, ਲਾਸਟ ਵੀ ਕਰਦੇ ਹੋ ਬੰਦੇ ਜਿਹੜੇ ਫੜੇ ਗਏ ਆ, ਉਹ ਜਿਹੜੇ ਉਹ ਆਪਣੇ ਗੋਰੇ ਕਮਿਊਨਿਟੀ ਦੀ ਸੀ ਕੁੜੀ ਨੂੰ ਕਿਸੇ ਨੂੰ ਕੈਪਚਰ ਕਰਦੇ ਸੀਗੇ, ਦੇਖੀ ਹੋਈ ਬੰਦੇ ਨੇ। ਹਾਂਜੀ ਉਹ ਲੱਗਦੇ ਹੈਗੇ ਸ਼ਕਲ ਨੂੰ ਆਪਣੀ ਬੰਦੇ, ਪਰ ਥੋੜਾ ਧਿਆਨ ਦੇਣਾ ਚਾਹੀਦਾ, ਗੱਲ ਤੁਹਾਡੀ ਸਹੀ ਹੈ, ਘਰੇ ਜਵਾਕਾਂ ਨਾਲ ਗੱਲ ਕਰਨੀ ਚਾਹੀਦੀ ਆ, ਬਹੁਤ ਜ਼ਰੂਰੀ ਹੈ। ਧੰਨਵਾਦ ਜੀ, ਥੈਂਕ ਯੂ, ਧੰਨਵਾਦ ਜੀ, ਸਾਰਿਆਂ ਦਾ ਧੰਨਵਾਦ ਜੀ। ਦੁਬਾਰਾ ਫੇਰ ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ, ਕਮਿਊਨਿਟੀ ਆਪਣੀ ਯੂਕੌਨ ਦੇ ਵਿੱਚ ਵਾਈਟ ਹਾਊਸ ਦੇ ਵਿੱਚ ਸ਼ਹਿਰ ਦੇ ਵਿੱਚ ਰਹਿੰਦੀ ਹੈ, ਉੱਥੇ ਗੁਰਦੁਆਰਾ ਸਾਹਿਬ ਕੋਈ ਨਹੀਂ ਤੇ ਉੱਥੇ ਗੁਰਦੁਆਰਾ ਸਾਹਿਬ ਪਹਿਲਾ ਉਹ ਬਣ ਜਾ ਰਿਹਾ ਹੈ, ਉਹਦੇ ਬਾਰੇ ਜਾਣਕਾਰੀ ਮੈਨੂੰ ਅੱਜ ਉਸ਼ਪ੍ਰੀਤ ਸਿੰਘ ਹੁਣੀ ਦੇਣਗੇ। ਉਦੋਂ ਪਹਿਲਾਂ ਦੱਸਾਂ ਕਿ ਗ੍ਰੈਂਡ ਤਾਜ ਸਰੀ ਦਾ ਤਾਜ ਜਿੱਥੇ ਤੁਸੀਂ ਕੋਈ ਵੀ ਪਾਰਟੀ ਰਾਜਨੀਤਿਕ ਇਕੱਠ ਪੇਂਡੂਆਂ ਦਾ ਇਕੱਠ ਕਰਦੇ ਰਹੇ ਹੋ ਤੇ ਕਰੋਗੇ, 604-599-4342 ਸਰੀ ਦੇ ਤਾਜ ਗ੍ਰੈਂਡ ਤਾਜ ਨੂੰ ਯਾਦ ਰੱਖਿਓ। ਵਧੀਆ ਪਾਰਟੀ, ਸਰੀ ਦੀ ਪਾਰਟੀ ਸੇਵਾ ਭਾਵਨਾ ਪੂਰੀ, ਸਰਾਹਪਾਲ ਸਿੰਘ ਸੂਚ ਤੇ ਸੁੱਚਾ ਸਿੰਘ ਪੱਡਾ। ਜੈਰੀ ਬਰਾਡ ਬੈਸਟ ਡੀਲ ਔਨ ਬੈਸਟ ਰੇਟਸ, ਰੈਜੀਡੈਂਸ਼ੀਅਲ ਕੰਸਟਰਕਸ਼ਨ ਤੇ ਕਮਰਸ਼ੀਅਲ ਜਿਹੜੀ ਮੌਰਗੇਜ ਤੁਸੀਂ ਲੈਣੀ ਹੈ, 604-7288-8899 ਅਪਰੂਵਡ ਦਾ ਨਾਰਾ ਜੈਰੀ ਬਰਾਡ
604-762-8898 पील फाइनेंशियल कुलदीप सिंह गिल गुरजोत सिंह गिल 604-503-7969 ट्रक तुसी ट्रेलर लेना चलदा कोई यूज्ड जां नवां जां ट्रांसफर जां पोनी कोई लेनी है कोई रीफर लेना ड्राई वैन लेनी है ते लोकल कंटेनर ट्रकिंग कंपनी इंडस्ट्री च काम कर लई ट्रक चाहिदा हाईवे ते जाना ते पेविंग दा काम ते कंक्रीट दा काम कुछ भी तुसी शुरू करना ते 604-503-7969 पील फाइनेंशियल कुलदीप सिंह गिल रूमी नूं तुसी याद रखियो 604-503-7969 संधु ते सराम मॉर्गेज एवं स्पोर्ट च 778-552-6869 778-242-3342 रेजिडेंशियल कमर्शियल कंस्ट्रक्शन मॉर्गेज संधु ते सराम मॉर्गेज एवं स्पोर्ट दे विच तुहानू मॉर्गेज चाहीदी है ते संधु ते सराम मॉर्गेज परमिंदर थिंद 604-828-7213 अल्बर्टा दे बीसी सिवामा लाइफ इंश्योरेंस क्लिनिकल इलनेस मॉर्गेज सुपरवीजर डिसेबिलिटी इंश्योरेंस संडे नूं रात नूं 12 बजे तक पॉलिसियां जिहड़ियां परमिंदर सिंह होणी लिखदे रहे जिहड़ी 10% ऑफ सी लास्ट मिनट ते फिर कसता काम पूरा पर धन्नवाद फिर करदे आ भाईचारे दा एक बार बहुत तुसीं माण दिंदे हो 604-828-7213 परमिंदर सिंह थिंद हुण सरदार पुष्पीत सिंह मेरे नाल ने व्हाइट हाउस तो भाई साहब स्वागत तुहाडा जी वाहिगुरु जी का खालसा वाहिगुरु जी की फतेह वाहिगुरु जी का खालसा वाहिगुरु जी की फतेह जी ਤੇ ਭਾਈ ਸਾਹਿਬ ਪਹਿਲਾਂ ਆਪਣੇ ਬਾਰੇ ਦੱਸੋ ਤੇ ਕਮਿਊਨਿਟੀ ਬਾਰੇ ਦੱਸੋ ਵਾਈਟ ਹਾਊਸ ਸ਼ਹਿਰ ਬਾਰੇ ਦੱਸੋ ਪਹਿਲਾਂ ਤਾਂ ਗੱਲ ਇੱਥੋਂ ਤੋਰੀ ਹੈ ਪਹਿਲਾਂ ਬਿਲਕੁਲ ਨਵਾਂ ਸ਼ਹਿਰ ਲੋਕਾਂ ਦੇ ਲਈ ਇੱਥੋਂ ਤੇ ਕਿਉਂਕਿ ਅਸੀਂ ਜਾਂਦੇ ਨਹੀਂ ਇੱਕ ਨੁਕਰੇ ਵਸਿਆ ਤੇ ਬੜਾ ਕਰੜਾ ਮੌਸਮ ਹੈ ਤੁਹਾਡੇ ਇਸ ਯੂਕੌਨ ਦਾ ਪਹਿਲਾਂ ਤਾਂ ਕਮਿਊਨਿਟੀ ਕਿੰਨੀ ਕੁ ਹੈ ਇਸ ਸ਼ਹਿਰ ਦੇ ਵਿੱਚ ਤੇ ਆਪਣੇ ਬਾਰੇ ਦੱਸੋ ਕਿੰਨਾ ਕੁ ਚਿਰ ਦੇ ਰਹਿ ਰਹੇ ਹੋ ਤੁਸੀਂ ਹਾਂਜੀ ਦਾਸ ਦਾ ਨਾਮ ਮੁਸ਼ਫੀ ਸਿੰਘ ਹੈ ਜੀ ਮੈਂ ਪਿਛਲੇ ਸਾਲ ਟੋਰਾਂਟੋ ਤੋਂ ਮੂਵ ਹੋਇਆ ਸੀਗਾ ਜੁਲਾਈ ਦੇ ਵਿੱਚ ਤੇ ਵਾਈਟ ਹਾਊਸ ਜਿੱਦਾਂ ਕਿ ਅਲਾਸਕਾ ਤੋਂ 150 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਇਹਦੀ ਕੈਪੀਟਲ ਯੂਕੌਨ ਚ ਆਉਂਦੀ ਹੈ ਤੇ ਵਾਈਟ ਹਾਊਸ ਚ ਟੋਟਲ ਪਾਪੂਲੇਸ਼ਨ ਅਰਾਊਂਡ 35,000 ਹੈ ਤੇ ਜਿਹਦੇ ਚੋਂ ਕਿ ਆਪਣੇ ਸਿੱਖ ਭਾਈਚਾਰੇ ਦੇ ਤਕਰੀਬਨ 500-600 ਗਿਣਤੀ ਵਿੱਚ ਲੋਕ ਹਨ ਤੇ ਇੱਥੇ ਪਿਛਲੇ ਸਾਲਾਂ ਚੋਂ ਜਿੱਦਾਂ ਕਿ ਗੁਰਦੁਆਰੇ ਨੂੰ ਲੈ ਕੇ ਥੋੜਾ ਜਿਹਾ ਜ਼ੋਰ ਲਾਇਆ ਜਾ ਰਿਹਾ ਸੀਗਾ ਪਰ ਕੋਈ ਸੰਗਤ ਨਾ ਹੋਣ ਕਰਕੇ ਇੱਥੇ ਉਹ ਉਪਰਾਲਾ ਨਾ ਹੋ ਸਕਿਆ ਤੇ ਪਿਛਲੇ ਸਾਲ 3-4 ਅੰਮ੍ਰਿਤਧਾਰੀ ਸਿੰਘ ਇੱਥੇ ਮੂਵ ਹੋਏ ਸਨ ਤੇ ਉਹਨਾਂ ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਸੀਗਾ ਤੇ ਅਗਸਤ ਦੇ ਵਿੱਚ ਇੱਥੋਂ ਦੀ ਸੰਗਤ ਨੇ ਤੇ ਪਰਿਵਾਰਾਂ ਨੇ ਇੱਕ ਰੈਂਟਲ ਸਪੇਸ ਲੈ ਕੇ ਉੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਸੀਗਾ ਕਿ ਜਿਹੜਾ ਕਿ ਮਹਾਰਾਜ ਦਾ ਸਰੂਪ ਆਪਾਂ ਵੈਨਕੂਵਰ ਤੋਂ ਹੀ ਲੈ ਕੇ ਆਏ ਸੀਗੇ ਤੇ ਜਿਸਦੀ ਕਿ ਵਾਟ ਅਰਾਊਂਡ 2700 ਕਿਲੋਮੀਟਰ ਹੈਗੀ ਆਪਣੇ ਵਾਈਟ ਹਾਊਸ ਤੋਂ ਤੇ ਸਾਨੂੰ ਤਕਰੀਬਨ 31-33 ਘੰਟੇ ਲੱਗ ਗਏ ਸੀਗੇ ਵਨ ਵੇ ਤੇ ਇਸਦੀ ਸ਼ੁਰੂਆਤ ਜਿੱਦਾਂ ਕਿ ਅਸੀਂ ਰੈਂਟਲ ਤੋਂ ਕੀਤੀ ਤੇ ਰਾਈਟ ਨਾਓ ਵੀ ਅਸੀਂ ਇਸ ਟਾਈਮ ਰੈਂਟਲ ਤੇ ਹੀ ਆਪਣਾ ਕਰ ਰਹੇ ਹਾਂ ਗੁਰਦੁਆਰੇ ਦਾ ਤੇ ਜਿਉਂ ਜਿਉਂ ਸਾਡੀ ਸੰਗਤ ਵੱਧਦੀ ਗਈ ਆਪਾਂ ਨੂੰ ਦਸਵੰਦ ਦੀ ਮਾਇਆ ਡੋਨੇਸ਼ਨ ਵਧੀਆ ਤਰ੍ਹਾਂ ਆਉਣ ਲੱਗ ਗਈ ਤੇ ਸੰਗਤ ਨੇ ਫਿਰ ਇਸ ਚੀਜ਼ ਦਾ ਫੈਸਲਾ ਕੀਤਾ ਵੀ ਕਿਉਂ ਨਾ ਆਪਾਂ ਆਪਣੀ ਜਗ੍ਹਾ ਲੈ ਕੇ ਮਾਇਆ ਬਚਾ ਸਕੀਏ ਤੇ ਆਪਣਾ ਪੱਕਾ ਗੁਰਦੁਆਰਾ ਅੱਗੇ ਆਪਾਂ ਸਥਾਪਿਤ ਕਰ ਦਿੰਦੇ ਹਾਂ ਤੇ ਕੁਛ ਕੁ ਪਰਿਵਾਰਕ ਮੈਂਬਰਾਂ ਨੇ ਹਾਮੀ ਪਾ ਕੇ ਇੱਥੋਂ ਦਾ ਆਪਣਾ ਜਿਹੜਾ ਨਵੇਂ ਗੁਰਦੁਆਰੇ ਦਾ ਪ੍ਰੋਸੈਸ ਸੀਗਾ ਉਹ ਅਸੀਂ ਲਾਸਟ ਨਵੰਬਰ ਵਿੱਚ ਸਟਾਰਟ ਕੀਤਾ ਸੀਗਾ ਜਿਹੜੀ ਕਿ ਰਾਈਟ ਨੂੰ ਨਵੇਂ ਗੁਰਦੁਆਰੇ ਦੀ ਬਿਲਡਿੰਗ ਆ ਉਹ ਅਲਾਸਕਾ ਹਾਈਵੇ ਤੇ ਆ ਉਹ ਅਕਰੋਸ ਬਿਲਕੁਲ ਹੀ ਆਪੋਜ਼ਿਟ ਏਅਰਪੋਰਟ ਦੇ ਹੈਗੀ ਆ ਤੇ ਜਿਹੜੀ ਉਹ ਬਿਲਡਿੰਗ ਹੈਗੀ ਉਹ ਸੈਲਵੇਸ਼ਨ ਆਰਮੀ ਸੀਗੀ 1942 ਦੀ ਜਿਹੜੀ ਕਿ ਸੈਕਿੰਡ ਵਰਲਡ ਵਾਰ ਦੇ ਟਾਈਮ ਦੀ ਸੀਗੀ ਤੇ ਉਹ ਕਈ ਸਾਲਾਂ ਤੋਂ ਬੰਦ ਪਈ ਸੀਗੀ ਪਰ ਉਹਦੀ ਜਿਹੜੀ ਪ੍ਰਾਈਜ਼ਿੰਗ ਸੀਗੀ ਬਹੁਤ ਹੀ ਘੱਟ ਸੀਗੀ ਆਪਾਂ ਫਿਰ ਜਦੋਂ ਆਪਣੇ ਰਿਐਲਟਰ ਨਾਲ ਕੰਟੈਕਟ ਕੀਤਾ ਸੀਗਾ ਤਾਂ ਸਾਨੂੰ ਮਤਲਬ ਸਸਤੇ ਰੇਟ ਤੇ ਸਾਨੂੰ ਜਗ੍ਹਾ ਮਿਲ ਰਹੀ ਸੀਗੀ ਤੇ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਤੇ ਉਹਦਾ ਪ੍ਰਾਈਸ ਜਿਹੜਾ ਡਿਸਾਈਡ ਹੋਇਆ ਸੀਗਾ ਉਹ $470,000 ਹੋਇਆ ਸੀਗਾ ਤੇ ਬੜੀ ਖੁਸ਼ੀ ਤੇ ਮਾਣ ਆ ਸਾਨੂੰ ਵਾਈਟ ਹਾਊਸ ਦੀ ਸੰਗਤ ਤੇ ਸਾਰੇ ਕੈਨੇਡਾ ਦੀ ਸੰਗਤ ਨੇ ਅਸੀਂ ਜਦੋਂ ਇਸ ਚੀਜ਼ ਦੀ ਗੂੰਜ ਪਾਈ ਸੀਗੀ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲਿਆ ਸੀਗਾ ਤੇ $470,000 ਰਾਈਟ ਨੂੰ ਅਸੀਂ ਇਕੱਠਾ ਕਰ ਲਿਆ ਤੇ ਜਿਹਦੀ ਕਿ ਕਲੋਜ਼ਿੰਗ ਡੇਟ July 8 ਨੂੰ ਹੈਗੀ ਹੈ ਅੱਛਾ ਜੀ ਟੋਟਲ ਬਿਲਡਿੰਗ ਹਰਪ੍ਰੀਤ ਸਿੰਘ ਕਿੰਨੇ ਦੀ ਲਈ ਹੈ ਜੀ
$4,75,000 जी। अच्छा जी, ते ओदी ओ ओ ओदी कंप्लीशन वगैरह ले फाइनेंस वगैरह जा कैश बनी उन्नी इकट्ठी कर ली? जो जेडी की डोनेशन सीगी जदों असी शुरुआत कीती सीगी ते $70,000 असी डाउन पेमेंट कीती सीगी ते अच्छा जेड़ा की राइट नाउ एक परिवार सीगा जिन्हां ने मोटी अमाउंट पा के अपने पर्सनल लोन ते $3,50,000 लोन लैके कार्ज नूं फतेह कीता सीगा ते $3,50,000 सानू एक परिवार वालों आया सीगा, बाकी सारी डोनेशन सीगी जेड़ी की असी जुलाई 8 तों पहला पहला दे देनी है जो कि साडे अकाउंट च पई है ते ओके। पर ओ जिहड़ा अलास्का हाईवे सीगा ओ थोड़ा जिहा खुला कर रहे ने इस टाइम ते सरकार वालों जिहड़ी पानी दी सप्लाई सानू आ रही सी अलास्का हाईवे तों थ्रू आउंदी सीगी उहदी टोटल लेंथ सीगी 750 फुट दी ਤੇ ਉਹ ਅਲਾਸਕਾ ਹਾਈਵੇ ਜੋ ਖੁੱਲਾ ਕਰਦੇ ਸੀਗੇ ਉਹਨਾਂ ਨੇ ਜਿਹੜੀ ਪਾਣੀ ਦੀ ਸਪਲਾਈ ਸੀਗੀ ਉਹ ਕੱਟ ਕਰਤੀ ਤੇ ਉਹ ਸਾਰਾ ਖਰਚਾ ਵੀ ਆਪਣਾ ਜਿਹੜਾ ਸਾਡੇ ਤੇ ਆ ਗਿਆ ਸੀਗਾ ਤੇ ਪਲੱਸ ਜਿਹੜੀ ਅੰਦਰ ਕੰਸਟਰਕਸ਼ਨ ਹੋ ਰਹੀ ਹੈ ਤੇ ਉਸ ਤੇ ਵੀ ਮਾਇਆ ਲੱਗ ਰਹੀ ਹੈ ਤੇ ਜਿੰਦੀ ਕਿ ਅਸੀਂ ਤੁਹਾਡੇ ਰੇਡੀਓ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਜਿਹੜਾ ਵੀ ਸੁਣ ਰਿਹਾ ਵੀ ਉਹ ਜਿਹੜੀ ਕੋਸਟ ਸੀਗੀ ਜਦੋਂ ਅਸੀਂ ਇੰਜੀਨੀਅਰ ਡਿਜ਼ਾਈਨ ਨੂੰ ਜਦੋਂ ਅਸੀਂ ਡਿਜ਼ਾਈਨ ਭੇਜਿਆ ਤੇ ਉਹਦੀ ਕੀਮਤ ਉਹਨਾਂ ਨੇ ਸਾਨੂੰ $3,50,000 ਤੋਂ $4,50,000 ਦਾ ਐਸਟੀਮੇਟ ਲਾ ਕੇ ਦਿੱਤਾ ਕਿ ਜਿਹੜੀ ਤੁਹਾਡੀ ਪਾਣੀ ਦੀ ਸਪਲਾਈ ਪੈਣੀ ਹੈ $7,500 ਉਹ ਇੰਨੀ ਕੁ ਕੋਸਟ ਦੇ ਵਿੱਚ ਵਿੱਚ ਪੂਰੀ ਹੋਏਗੀ ਪਲੱਸ ਜਿਹੜੀ ਕਿ ਕੰਸਟਰਕਸ਼ਨ ਅੰਦਰ ਹੋ ਰਹੀ ਹੈ ਉਹ ਅਰਾਊਂਡ $2,00,000 ਹੈਗਾ ਉਹ ਵੀ ਹਜੇ ਰਾਈਟ ਨਾਓ ਕੰਸਟਰਕਸ਼ਨ ਚੱਲਦੀ ਪਈ ਹੈ ਉਹਨਾਂ ਨੂੰ ਥੋੜੇ ਥੋੜੇ ਅਸੀਂ ਪੈਸੇ ਕਰ ਦੇ ਰਹੇ ਹਾਂ। ਅੱਛਾ ਉਸ਼ਪ੍ਰੀਤ ਸਿੰਘ ਜੀ, ਜਿਹੜੀ ਇਹ ਪਾਣੀ ਦੀ ਹੁਣ ਵਾਟਰ ਲਾਈਨ ਹੈ ਉਹ ਵਾਈਟ ਹਾਊਸ ਸਿਟੀ ਜਾਂ ਹਾਈਵੇ ਡਿਪਾਰਟਮੈਂਟ ਹੈ ਜਿਹੜਾ ਉਹਦੀ ਕਰਕੇ ਦੇ ਰਿਹਾ? ਇਹ ਤਾਂ ਬਹੁਤ ਵੱਡਾ ਖਰਚਾ, ਜਿੰਨੇ ਦੀ ਬਿਲਡਿੰਗ ਆ ਉਨਾ ਹੀ ਪਾਣੀ ਦੀ ਲਾਈਨ ਤੇ ਖਰਚਾ ਆ ਰਿਹਾ? ਹਾਂਜੀ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਪਿਛਲੇ ਵੀਕ, ਸਾਡੀ ਮੀਟਿੰਗ ਹੋਈ ਸੀਗੀ ਤੇ ਅਸੀਂ ਉਹਨਾਂ ਕੋਲ ਜਦੋਂ ਪੁੱਛਿਆ ਸੀਗਾ ਤੇ ਇੱਕ ਰੈਲੀਜੀਅਸ ਫੰਡਸ ਮਿਲਦੇ ਹੈਗੇ ਨੇ ਇੱਥੇ ਆਪਣੇ ਯੂਕੋਨ ਦੀ ਗਵਰਨਮੈਂਟ ਵੱਲੋਂ, ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ ਤੇ ਜਦੋਂ ਅਸੀਂ ਐਪਲੀਕੇਸ਼ਨ ਭਰ ਰਹੇ ਸੀਗੇ ਉਹ ਅਰਾਊਂਡ 75% ਆਫ ਦਾ ਟੋਟਲ ਕੋਸਟ ਫਿਲ ਕਰਦੇ ਨੇ ਅਗਰ ਤੁਹਾਡੀ ਐਪਲੀਕੇਸ਼ਨ ਸਿਲੈਕਟ ਹੁੰਦੀ ਆ, ਕਿਉਂਕਿ ਇੱਥੇ ਬਹੁਤ ਬਿਜ਼ਨਸ ਆਰਗੇਨਾਈਜੇਸ਼ਨ ਨੇ, ਜਿੰਨੀਆਂ ਆਰਗੇਨਾਈਜੇਸ਼ਨ ਰਾਈਟ ਨਾਓ ਫੰਡਿੰਗ ਲਈ ਅਪਲਾਈ ਕਰਨਗੀਆਂ ਉਹ ਫਿਰ ਸਕੋਰਿੰਗ ਹੁੰਦੀ ਹੈ ਟਾਇਰ 3 ਦੇ ਅੰਦਰ, ਇਹਨਾਂ ਦੇ ਅੰਦਰ 3 ਟਾਇਰ ਆਉਂਦੇ ਹਨ, ਪਹਿਲਾ ਟਾਇਰ, ਦੂਜਾ ਟਾਇਰ, ਤੀਜਾ ਟਾਇਰ, ਜਿਹੜਾ ਤੀਜਾ ਟਾਇਰ ਆ ਉਹਦੀ ਫੰਡਿੰਗ ਜਿਹੜੀ ਹੈਗੀ ਉਹ 6,00,000 ਤੱਕ ਹੁੰਦੀ ਹੈ, ਪਰ ਉਹ ਡਿਪੈਂਡ ਕਰਦਾ ਵੀ ਤੁਹਾਡਾ ਕੇਸ ਕਿੰਨਾ ਕੁ ਸਟਰੋਂਗ ਹੈਗਾ, ਕਿਸ ਤਰ੍ਹਾਂ ਤੁਸੀਂ ਵਾਈਟ ਹਾਊਸ ਦੀ ਕਮਿਊਨਿਟੀ ਨੂੰ ਹੈਲਪ ਕਰ ਰਹੇ ਹੋ, ਇਹ ਇਕੱਲਾ ਸਿੱਖਾਂ ਨੂੰ ਲੈ ਕੇ ਨਹੀਂ, ਇਹ ਪੂਰੀ ਕਮਿਊਨਿਟੀ ਨੂੰ ਕਿੱਦਾਂ ਤੁਸੀਂ ਲੈ ਕੇ ਹੈਲਪ ਕਰ ਰਹੇ ਹੋ, ਉਹ ਸਾਰਾ ਜਦੋਂ ਜਦੋਂ ਫਾਈਲ ਅਸੀਂ ਭੇਜਦੇ ਹਾਂ ਸਾਰਾ ਕੁਛ ਦੇਖ ਦੁੱਖ ਕੇ ਉਹ ਅਰਾਊਂਡ 75% ਆਫ ਦਾ ਕੋਸਟ ਕਵਰ ਕਰਦੇ ਹਨ, ਪਰ ਉਹ ਵੀ ਡਿਪੈਂਡ ਕਰਦਾ ਅਗਰ ਤੁਸੀਂ ਸਕੋਰ ਜ਼ਿਆਦਾ ਕਰਦੇ ਹੋ। ਤੇ ਜਦ ਅਸੀਂ ਇਹਨਾਂ ਨੂੰ ਸਵਾਲ ਕੀਤਾ ਸੀਗਾ ਵੀ ਜਦੋਂ ਅਸੀਂ ਬਿਲਡਿੰਗ ਦੇਖੀ ਸੀਗੀ ਉਸ ਟਾਈਮ ਪਾਣੀ ਦੀ ਸਪਲਾਈ ਸੀਗੀ, ਤੇ ਜਦੋਂ ਅਸੀਂ ਉਹਨਾਂ ਨੂੰ ਸਵਾਲ ਕੀਤਾ ਸੀਗਾ ਵੀ ਇਹ ਮਤਲਬ ਸਾਡੇ ਨਾਲ ਜਿੱਦਾਂ ਕਿ ਸਾਨੂੰ ਬਹੁਤ ਮਹਿੰਗਾ ਪੈ ਜਾਣਾ, ਤੇ ਫਿਰ ਸਰਕਾਰ ਵੱਲੋਂ ਇਹੀ ਸੀਗਾ ਵੀ ਸਿਰਫ ਤੁਸੀਂ ਫੰਡਿੰਗ ਅਪਲਾਈ ਕਰ ਸਕਦੇ ਹੋ, ਪਰ ਇਹ ਜਿਹੜੀ ਟੋਟਲ ਜ਼ਮੀਨ ਹੈਗੀ ਆ ਇਹ 2.5 ਏਕੜ ਦੀ ਜ਼ਮੀਨ ਆ, ਇਹ ਬਹੁਤ ਖੁੱਲੀ ਜ਼ਮੀਨ ਆ, ਇਹਦੇ ਆਲੇ ਦੁਆਲੇ 15 ਏਕੜ ਦੀ ਜ਼ਮੀਨ ਹੈਗੀ ਆ, ਤੇ ਸਾਡੇ ਵੱਲੋਂ ਉਹ ਵੀ ਉਹਨਾਂ ਨੂੰ ਐਪਲੀਕੇਸ਼ਨ ਪਾਈ ਹੋਈ ਹੈ ਵੀ ਜਿਹੜੀ ਆਲੇ ਦੁਆਲੇ ਦੀ 15 ਏਕੜ ਜ਼ਮੀਨ ਆ ਉਹ ਵੀ ਉਹ ਪ੍ਰੋਸੈਸ ਚ ਹੈਗੀ ਆ, ਉਹ ਵੀ ਸ਼ਾਇਦ ਅਸੀਂ ਲੈ ਲਈਏ ਪਰ ਅਸੀਂ ਕੁਛ ਯੂਜ਼ ਨਹੀਂ ਕਰ ਸਕਦੇ, ਪਰ ਫਿਰ ਵੀ ਉਹ ਸਾਰਾ ਕੁਛ ਗੁਰਦੁਆਰੇ ਦੇ ਅੰਦਰ ਆ ਜਾਊਗਾ, ਪਰ ਜਿਹੜੀ 2.5 ਏਕੜ ਦੀ ਲੈਂਡ ਹੋਗੀ ਅਸੀਂ ਉਹਦੇ ਤੇ ਜੋ ਮਰਜ਼ੀ ਨਵੀਂ ਮੁਰੰਮਤ ਕਰ ਸਕਦੇ ਹਾਂ, ਜਿੱਦਾਂ ਵੀ ਸਾਡਾ ਅੱਗੋਂ ਗਾਂਹ ਨੂੰ ਨਵੇਂ ਗੁਰਦੁਆਰੇ ਦੀ ਇਮਾਰਤ ਦਾ ਸ਼ੁਰੂ ਹੁੰਦਾ, ਤੇ ਉਸ ਚੀਜ਼ ਦੀ ਵੀ ਅਸੀਂ ਉੱਧਰ ਗੂੰਜ ਪਾਈ ਹੋਈ ਹੈ ਯੂਕਨ ਗਵਰਨਮੈਂਟ ਚ, ਪਰ ਇਹ ਪ੍ਰੋਸੈਸ ਅਜੇ ਨਾਲ ਨਾਲ ਚੱਲ ਰਿਹਾ, ਤੇ ਨਾਲ ਨਾਲ ਥੱਲੇ 9 ਕਮਰੇ ਬਣਾਏ ਗਏ ਹਨ ਜੀ ਜਿਹੜੇ ਕਿ ਨਵੇਂ ਗੁਰਦੁਆਰੇ ਜਿਹੜਾ ਸਾਡਾ ਹੈਗਾ ਅਲਾਸਕਾ ਹਾਈਵੇ ਤੇ, ਉਹ ਸਾਰੀ ਸੰਗਤ ਨੂੰ ਇਹੀ ਫੈਸਲਾ ਕੀਤਾ ਗਿਆ ਸੀਗਾ ਵੀ ਜਿਹੜੇ ਵੀ ਆਪਣੇ ਸਟੂਡੈਂਟ ਜਿਵੇਂ ਕਿ ਨਵੇਂ ਨਵੇਂ ਆਉਂਦੇ ਨੇ ਡਿਫਰੈਂਟ ਡਿਫਰੈਂਟ ਪ੍ਰੋਵਿੰਸਿਸ ਚੋਂ, ਉਹਨਾਂ ਨੂੰ ਸ਼ੁਰੂ ਵਿੱਚ ਅਕੋਮੋਡੇਸ਼ਨ ਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ ਵੀ ਜਦੋਂ ਮੈਂ ਵੀ ਆਇਆ ਸੀਗਾ ਪਿਛਲੇ ਸਾਲ ਤੇ ਮੈਂ ਜਦੋਂ ਆਪਣਾ ਕਟੀਜੀ ਜਾਂ ਵੈਬਸਾਈਟ ਤੋਂ ਦੇਖਦਾ ਸੀਗਾ ਮੈਨੂੰ ਵੀ $800 ਚ ਕਮਰਾ ਮਿਲਿਆ ਸੀਗਾ, ਤੇ ਏਦਾਂ ਹੀ ਸਾਰੇ ਬੱਚੇ ਆਉਂਦੇ ਹਨ ਜਿਹੜੇ ਕਿ ਪੀਆਰ ਕਰਕੇ ਆਉਂਦੇ ਹਨ ਕਿਉਂਕਿ ਪੀਆਰ ਰੂਲਸ ਇੱਥੇ ਥੋੜੇ ਈਜ਼ੀ ਹਨ, ਤੇ ਜਦੋਂ ਆਉਂਦੇ ਹਨ ਉਹਨਾਂ ਨੂੰ ਅਕੋਮੋਡੇਸ਼ਨ ਦੀ ਬਹੁਤ ਹੀ ਦਿੱਕਤ ਆਉਂਦੀ, ਪਰ ਜ਼ਿਆਦਾ ਅਸੀਂ ਗੁਰੂ ਘਰ ਆਪਣਾ ਜਦੋਂ ਆਪਾਂ ਸਥਾਪਿਤ ਕੀਤਾ ਇੱਥੇ ਰੈਂਟਲ ਸਪੇਸ ਚ ਤੇ ਵੈਬਸਾਈਟ ਤੇ ਜਦੋਂ ਪਿਆ ਜਦੋਂ ਅਸੀਂ
बड़े सिंह ने या फिर बड़े बच्चा ने फोन किया सानू कुछ समय लई गुरुद्वारा जी रिहायश दे दे सानू थोड़ा सा खर्चा पानी बच जाएगा। ते पिछली अगस्त तो लैके हुण तक भी दो जने रह रहे ने ते असी बहुत ही जिहड़े स्टूडेंट आए थे उन्होंने रिहायश दिती है ते घट्टो घट्ट नहीं 10-15 जने रह के गए ने ते उन्हां तो कोई माया नहीं लिती गई उह सारा जिन्ना भी उन्हां दी शरदा सी उन्हां नूं दस्सिया गया सी जिन्ना भी तुसीं गोलक च दसवंध पा सकदे हो साडा जिन्ना भी खर्चे दे हिसाब नाल क्योंकि कई बच्चे सेविंग करके डिफरेंट प्रोविंस आते नहीं उन्होंने शुरू शुरू काम मिलता अकोमोडेशन इन्ना ज्यादा इनवेस्ट करना कई बार नहीं बच्चे कर पाते। दूजी चीज ए आपां रखी सी भी असी मतलब दास नहीं देखा जो मैं स्टोर च जाता सीगा बड़े अपने एडमिंटन तो कैलगरी तो या बीसी तो ट्रक ड्राइवर बहुत इतने आते ने डिलीवरिया लैके मतलब डिलीवरिया छड़ के उन्होंने ट्रकां जी सोना पैंदा मुड़ के फिर वापस अपना अगली सवेर नूं वापस परत दे। एक दो बारी मैं इत्थे अमरधारी सिंह आए थी मेरी मुलाकात हुई सीगी अमरधारी सिंह नाल थोड़ा जिहा औखा भी जिदा कि बाहरों नहीं छक सकदे वैजीटेरियन होण करके नहीं इन्नी खुराक आपां मिलदी ਸਾਡੇ ਸਾਰਿਆਂ ਦੇ ਮਨ ਚ ਆਇਆ ਸੀਗਾ ਕਿਉਂ ਵੀ ਆਪਾਂ ਉਹਨਾਂ ਨਾਲ ਉਹਨਾਂ ਦਾ ਵੀ ਥੋੜਾ ਜਿਹਾ ਪ੍ਰਬੰਧ ਕਰੀਏ ਤੇ ਅਸੀਂ ਟੋਟਲ ਫਿਰ ਜਦੋਂ ਇਹ ਚੀਜ਼ਾਂ ਡਿਸਾਈਡ ਕਰਕੇ ਬੱਚਿਆਂ ਨੂੰ ਮੁੱਖ ਰੱਖਦੇ ਹਾਂ ਜਾਂ ਫਿਰ ਆਪਣੇ ਟਰੱਕ ਵੀਰ ਜਿੰਨੇ ਵੀ ਆਉਂਦੇ ਨੇ ਦੂਰੋਂ ਤਾਂ ਕੋਈ ਵੀ ਪਰਿਵਾਰ ਘੁੰਮਣ ਆਉਂਦਾ ਕਿ ਸਾਰਿਆਂ ਲਈ ਥੱਲੇ ਕੁਛ ਨਾ ਕੁਛ ਕਮਰੇ ਬਣਾਏ ਜਾਣ ਤਾਂ ਕਿ ਉਹ ਆਰਾਮ ਜਾਂ ਵਿਸ਼ਰਾਮ ਥੱਲੇ ਕਰ ਸਕਣ ਤੇ ਉਹਨਾਂ ਤੋਂ ਕੋਈ ਮਾਇਆ ਨਾ ਲਿੱਤੀ ਜਾਵੇ ਤੇ ਲੰਗਰ ਪਾਣੀ ਦੀ ਜਿੰਨੀ ਕੁ ਵੱਧ ਤੋਂ ਵੱਧ ਅਸੀਂ ਸੇਵਾ ਕਰ ਸਕਦੇ ਹਾਂ ਕਿਉਂਕਿ ਇਹ ਬਿਲਕੁਲ ਜਿਵੇਂ ਨੌਰਥ ਦੀ ਚੋਟੀ ਤੇ ਹੈ ਆਪਣਾ ਇੱਥੇ ਕੋਈ ਗੁਰਦੁਆਰਾ ਪਹਿਲਾਂ ਨਹੀਂ ਸੀਗਾ ਇਹ ਪਹਿਲਾ ਗੁਰੂ ਘਰ ਬਣ ਰਿਹਾ ਇੱਥੇ ਤੇ ਜਿੰਨੀ ਕਿ ਵੱਧ ਤੋਂ ਵੱਧ ਇੱਥੇ ਦੇ ਜਿਹੜੇ ਯੰਗਸਟਰ ਨੇ ਜਾਂ ਜਿੰਨੇ ਕੁ ਪਰਿਵਾਰ ਅਸੀਂ ਬਾਹਰਲੀ ਸੰਗਤ ਚ ਜਿੰਨਾ ਵੀ ਵੱਧ ਤੋਂ ਵੱਧ ਪ੍ਰਚਾਰ ਜਾਂ ਜਿੱਦਾਂ ਵੀ ਗੁਰਦੁਆਰੇ ਥਰੂ ਕਰ ਸਕਦੇ ਹਾਂ ਇਹ ਸਾਡੀ ਕੋਸ਼ਿਸ਼ ਜਾਰੀ ਹੈ ਜੀ। ਕੋਈ ਨਾ ਜੀ ਇੱਕ ਮਿੰਟ ਹੋਲਡ ਕਰਿਓ ਮੈਂ ਇੱਕ ਬ੍ਰੇਕ ਲੈ ਲਵਾਂ ਤੇ ਫਿਰ ਆ ਕੇ ਹੋਰ ਗੱਲਾਂ ਕਰਦੇ ਹਾਂ। ਖੁਸ਼ਪ੍ਰੀਤ ਸਿੰਘ ਵਾਈਟ ਹਾਰਸ ਤੋਂ ਗੱਲਬਾਤ ਕਰ ਰਹੇ ਨੇ ਗੁਰਦੁਆਰਾ ਸਾਹਿਬ ਉੱਥੇ 4 ਲੱਖ ਦੀ ਬਿਲਡਿੰਗ ਹੈ ਤੇ ਉਹ ਚ ਰੈਨੋਵੇਸ਼ਨ ਚੱਲ ਰਹੀ ਹੈ। ਗੱਲ ਇਹ ਆ ਵੀ ਪਾਣੀ ਦੀ ਲੇਨ ਜਿਹੜੀ ਇੱਕ ਪਾਣੀ ਵਾਟਰ ਲਾਈਨ ਸੋਰੀ ਜਿਹੜੀ ਕੱਟ ਦਿੱਤੀ ਉਹ ਕੱਟੀ ਹੋਈ ਵਾਟਰ ਲਾਈਨ ਆ ਜਿਹੜੀ ਅਲਾਸਕਾ ਹਾਈਵੇ ਐਕਸਪੈਂਡ ਕਰਨ ਲਈ ਉਹ ਹੁਣ ਸਰਕਾਰ ਨਹੀਂ ਪਾ ਕੇ ਦੇ ਰਹੀ ਤੇ ਉਹਦੇ ਤੇ $4 ਲੱਖ ਖਰਚ ਹੋ ਰਿਹਾ ਕਹਿੰਦੇ ਤੇ ਕੰਪਲੀਸ਼ਨ ਉਹਦੀ ਜਿਹੜੀ ਆ ਜੁਲਾਈ ਦੇ ਪਹਿਲੇ ਹਫ਼ਤੇ ਆ ਤੇ ਹੋਰ ਮੈਂ ਤੁਹਾਡੇ ਨਾਲ ਜਾਣਕਾਰੀ ਇਹਨਾਂ ਦੀ ਸਾਂਝੀ ਕਰਦਾ ਤੇ ਫਿਰ ਆਪਾਂ ਆਪਣੇ ਵੱਲੋਂ ਹਮਲਾ ਇਹਦੇ ਚ ਮਾਰ ਕੇ ਜਿੰਨਾ ਆਪਾਂ ਕਰ ਸਕਦੇ ਹਾਂ ਕਮਿਊਨਿਟੀ ਨੇ ਕਰਨਾ ਉਹਨਾਂ ਤੋਂ ਇਨਫੋਰਮੇਸ਼ਨ ਲਵਾਂਗੇ ਤੇ ਉਹ ਡਾਇਰੈਕਟ ਤੁਸੀਂ ਉਹਨਾਂ ਨੂੰ ਭੇਜ ਦੇਣੇ ਨੇ ਜਾਂ ਕਿਵੇਂ ਜਾਂ ਕੋਈ ਤੁਹਾਡਾ ਸਵਾਲ ਹੋਊਗਾ ਅਸ਼ਪ੍ਰੀਤ ਸਿੰਘ ਹੋਣੀ ਗੱਲਬਾਤ ਕਰਨਗੇ ਵਪਾਰਕ ਸਮਿਸ਼ਨ 1-844-247-1550 ਅਸ਼ਪ੍ਰੀਤ ਸਿੰਘ ਉਹਨਾਂ ਨਾਲ ਕੋਈ ਗੱਲਬਾਤ ਤੁਸੀਂ ਸਵਾਲ ਕੋਈ ਪੁੱਛਣਾ ਹੋਵੇ ਉਹ ਮੇਰੇ ਨਾਲ ਰਹਿਣਗੇ ਹਲੇ 10-15 ਮਿੰਟ ਮੈਂ ਉਹਨਾਂ ਨਾਲ ਹੋਰ ਗੱਲਬਾਤ ਕਰਨੀ ਚਾਹੁੰਦਾ। ਅੱਛਾ ਖਾਲਸਾ ਜੀ ਹੁਣ ਜਿਹੜਾ ਇੱਥੇ ਹੁਣ ਕਿਉਂਕਿ ਜਦ ਕੋਈ ਵੀ ਇੰਸਟੀਚਿਊਟ ਸ਼ੁਰੂ ਹੁੰਦਾ ਜੀ ਉਸ ਸਮੇਂ ਬਹੁਤ ਉਲਾਸ ਹੁੰਦਾ ਭਾਈਚਾਰੇ ਚ ਜਿਸ ਤਰ੍ਹਾਂ ਇੱਥੇ ਵੀ ਕੋਈ ਗੁਰਦੁਆਰਾ ਸਾਹਿਬ ਜਦ 20ਵੀਂ ਸਦੀ ਦੇ ਸ਼ੁਰੂ ਚ ਹੋਇਆ ਤੇ ਵੀ ਭਾਈਚਾਰੇ ਦੀ ਆਹ ਗੱਲ ਆ ਇਸ ਤਰ੍ਹਾਂ ਆਹ ਸਹੂਲਤ ਬਿਲਕੁਲ ਇਹ ਗੱਲ ਠੀਕ ਹੈ ਕਿ ਉਸ ਜਗ੍ਹਾ ਤੇ ਜਿੱਥੇ ਤੁਸੀਂ ਬੈਠੇ ਹੋ ਸੰਗਤ ਹੈ ਤੇ ਗੁਰਦੁਆਰਾ ਸਾਹਿਬ ਤੋਂ ਬਿਨਾਂ ਜਿਹੜੀ ਕੌਮ ਹੈ ਜਿਹੜੀ ਉਹ ਕੰਪਲੀਸ਼ਨ ਨਹੀਂ ਸਮਝਦੀ ਧਰਮ ਦਾ ਨੂੰ ਪਿਆਰ ਕਰਨ ਵਾਲੇ ਲੋਕ ਉਸ ਤੋਂ ਬਾਅਦ ਹੋਰ ਵੀ ਜਿੱਥੇ ਖਾਲਸਾ ਹੀ ਨਿਸ਼ਾਨ ਪਰਚਮ ਝੂਲਦੇ ਨੇ ਤਾਂ ਉਸ ਜਗ੍ਹਾ ਤੇ ਭੁੱਖੇ ਨੂੰ ਜਿਹੜਾ ਢਿੱਡ ਨੂੰ ਵੀ ਝੁਲਕਾ ਤੇ ਰਾਤ ਨੂੰ ਸੌਣ ਲਈ ਜਗ੍ਹਾ ਤੇ ਮਾਰਿਆਂ ਦੀ ਮਦਦ ਜਿਹੜੀ ਹੈ ਵੀ ਆ ਵੀ ਉਹ ਖਾਲਸੇ ਦਾ ਝੂਲਦਾ ਨਿਸ਼ਾਨ ਉੱਥੇ ਚਲੋ। ਸੋ ਇਸਦੇ ਤਹਿਤ ਇਹ ਜਿਹੜਾ ਹੋ ਰਿਹਾ ਸੋ ਹੁਣ ਜਿਹੜਾ ਇਮੀਡੀਏਟਲੀ ਆਪਾਂ ਨੂੰ ਖਰਚਾ ਹੈ ਉਹ ਕਿੰਨਾ ਤੇ ਕਿੰਨੀ ਮਾਇਆ ਥੁੜਦੀ ਹੈ ਆਪਣੀ ਹੁਣ ਜੀ? ਜੀ ਮੈਂ ਲਾਸਟ ਵੀਕ ਬੈਂਕ ਗਿਆ ਸੀਗਾ ਤੇ ਜਦੋਂ ਮੈਂ ਅਕਾਊਂਟ ਚੈੱਕ ਕਰਨ ਗਿਆ ਸੀਗਾ ਆਪਣਾ ਤੇ $1,11,000 ਕੁਛ ਕੁ ਡਾਲਰ ਸਾਡੇ ਇੱਥੇ ਪਏ ਸੀਗੇ ਕਿਉਂਕਿ ਦਾਸ ਨੇ ਕੱਲ ਹੀ ਮੇਰੀ ਟਿਕਟ ਹੈ ਜੀ ਮੈਂ ਕੈਲਗਰੀ ਤੇ ਐਡਮਿੰਟਨ ਵੀ ਸਾਰੇ ਗੁਰਦੁਆਰਾ ਚ ਹੀ ਬੇਨਤੀ ਕਰਨ ਜਾਣੀ ਹੈ ਕਿਉਂਕਿ ਸਾਡੇ ਕੋਲ ਸਮਾਂ ਬਹੁਤ ਹੀ ਘੱਟ ਆ ਤੇ ਜਿੱਦਾਂ ਕਿ ਮੈਂ ਤੁਹਾਨੂੰ ਖਰਚਾ ਦੱਸਿਆ ਵੀ ਫੰਡਿੰਗ ਦੀ ਐਪਲੀਕੇਸ਼ਨ ਅਸੀਂ ਪਾਈ ਹੋਈ ਹੈ ਜਿਹਦੇ ਕਿ ਸਾਨੂੰ 75% ਹੀ ਪੂਰੀ ਤਰ੍ਹਾਂ ਮਿਲ ਸਕਦਾ ਉਹ ਵੀ ਉਦੋਂ ਕਿਉਂਕਿ ਜੇ ਸਾਡੀ ਬਿਲਕੁਲ ਹੀ ਐਪਲੀਕੇਸ਼ਨ ਬਿਲਕੁਲ ਹੀ ਪੂਰੀ ਹੋਵੇਗੀ
नहीं तो उन्होंने कुछ परसेंटेज इन्हें सानू देना पर उन्दी हजे कोई साडू वापस उन्हों का कोई मैसेज रिप्लाई नहीं आया तो कंस्ट्रक्शन भी उसे राइट नाउ चल रही है जिंदा कि सानू लास्ट मंथ के बाई वीकली दो उन्होंने बिल भेजे ने जिंदा कि एक का खर्चा सी 1,20,000 समथिंग दूजे का खर्चा सी 1,11,000 समथिंग असी संगत वालों यही अपील करना चाहते हैं या बेनती करना चाहते हैं भी तकरीबन तो तकरीबन 5,00,000 का असी टारगेट रखे जिंदे चो 1,11,000 असी इकट्ठा कर लिया कल मैं जिदा कैलगरी से एडमिंटन चला वा उस तो बाद शायद मेरा एक टोरंटो का ट्रिप हो उधर के गुरुद्वारे नूं बेनती करन जाना ते टोटल टारगेट जी $5,00,000 ही है। अशप्रीत सिंह जी ये जरा तुसी सारी प्रबंधक कमेटी बंदे कौन किस तरह बोर्ड वगैरा कोई बोर्ड मेंबर ते कंस्टीट्यूशन वो सारा सेटअप कर लिया जी बना लिया। हाँ जी जो असी शुरुआत की थी सी मैं थोड़ा जा पिछे मिस कर गया जिहड़ी गुरुद्वारे की ऑर्गेनाइजेशन सी वो वैसे 1988 तो ही रजिस्टर्ड सी इत्थे व्हाइट हाउस दे विच गुरुद्वारे की स्थापना नहीं हुई सी पर एक गुरुद्वारे की रजिस्ट्रेशन जरूर हो चुकी सी किसी घर किसी बंदे दे एड्रेस दे विच। अच्छा ते जदों मतलब दस तो जन्म भी नहीं होया सीगा ते जदों चीज जदों शुरू हुई सीगी ते कुछ क अपनियां विचारां करके ये गुरुद्वारा मतलब नहीं अगे वधिया ते मतलब इन्होंने 1998 तक 10 साल तक जोर लाया सीगा ते ओ चीज मतलब गुरुद्वारे दी नई स्थापना हुई मुड़ के 1998 तो लैके 2020 तक उस फाइल नू नहीं छेड़ा किसी ने ते जो पिछले साल जेड़े बच्चे मूव हुए सन ते मैं भी पिछले साल ही आया सीगा ते जो मैं पहला सवाल ही पूछा सीगा भी अपने इत्थे गुरु घर है या नहीं है ते जो मेरी गलबात हुई मैनू फिर इनफॉरमेशन पता चली सारा थानू भी अपना ये रजिस्ट्रेशन इदां दी पहली है पर गुरु घर की कोई स्थापना इत्थे नहीं की गई फिर असी उह सारे पेपर जिन्हां दे परिवार च सीगे असी उह सारे पेपर इकट्ठे करके इस जिहड़े डॉक्यूमेंटेशन द्वारा असी भेजी गवर्नमेंट नूं फिर इहनूं रिन्यू करा के 5 बोर्ड मैंबर पिछले जिहड़े सीगे उह चेंज करके नवे बोर्ड मैंबर बना के फिर असी प्रोसैस करता सीगा उस तों बाद हौली हौली चैरिटी स्टेटस बिजनेस लाइस नंबर सारा कुछ असी जिहड़ियां रसीद कापियां जिहड़ा जिन्ना भी प्रोसैस इक गुरुद्वारे नूं चाहीदा हुंदा उह सारा साडा राइट नाउ कंप्लीट है जी। अच्छा ते तुसी मतलब तुसी भी स्टूडेंट दे तौर ते आए सी इस कंट्री दे विच ते फिर टोरंटो तो इत्थे मूव होए। हां जी जी मैं 2016 दे विच अपना पंजाब तो मूव होया सीगा अपना ब्रैम्पटन मैं सीगा मैं 4 साल उत्थे 2 साल स्टडी करके 2 साल उत्थे काम करके ते मेरी प्लस टू सीगी मेरे पीआर दे पॉइंट्स नहीं बनते सीगे ते इत्थे थोड़े पीआर दे रूल सी सीगे ते मैं लास्ट ईयर जुलाई दे विच मूव होया सीगा फिर नाल दे नाल सच्चे पातशाह ने अपन नूं इधर इधर नी सेवा ते लाता ते फिर हुण इधर ही महाराज दे तख्त नूं बनाउण च सारे जणे जोर ला रहे हां जी। अच्छा ठीक है होल्ड करियो कुछ सवाल जिहड़े ने कॉलर गलबात करनी चाहणगे। सर प्रजोतपाल सिंह जी लाइन नंबर 2 गुरु साहब ने भी जरा जिथी सिखी प्रचार ली उथे नाल जरा न्यासरिया का आसरा जरा बनाया मैं बनती सर की सेवा जरूर मैं बेनती करनी अपने वीर नूं भी जा गुरु घर आ जरा इनू गुरु घर वांगू जरा जे ਕਿਹਾ ਜਾਵੇ ਤਾਂ ਬਹੁਤ ਵਧੀਆ ਗੱਲ ਆ ਇੱਥੇ ਵਰਤਾਰਾ ਜਿਹੜਾ ਕੈਨੇਡਾ ਦਾ ਆ ਉਹ ਤੋਂ ਸੁਚੇਤ ਹੋ ਕੇ ਤਾਂ ਇਹੋ ਜਿਹਾ ਪਹਿਲਾਂ ਤਾਂ ਹੀ ਸ਼ੁਰੂ ਤੋਂ ਇਹੋ ਜਿਹਾ ਪ੍ਰਬੰਧ ਕਰੋ ਤੇ ਉਹ ਸੰਗਤ ਦਾ ਇੱਕ ਪ੍ਰਾਈਵੇਟ ਜਿਹੜਾ ਆ ਬਿਜ਼ਨਸ ਬਣ ਕੇ ਰਹਿ ਜਾਵੇ ਤੋ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਜੀ। ਬਾਕੀ ਜਿਹੜਾ ਆ ਬਹੁਤ ਵਧੀਆ ਉਪਰਾਲਾ ਆ ਇਹ ਗੁਰੂ ਘਰ ਤੇ ਹੋਣਾ ਚਾਹੀਦਾ ਆ ਚੰਗੀ ਗੱਲ ਆ ਜਿੱਥੇ ਜਿੱਥੇ ਸਿੱਖਾਂ ਨੂੰ ਇਹਦਾ ਫਾਇਦਾ ਹੋਣਾ ਉੱਥੇ ਨਾਲ ਨਾਲ ਇਹਦਾ बिल्कुल ठीक है। खालसा बाजी फतेह जी बाद एड्रेस वगैरह फोन नंबर वगैरह अशप्रीत सिंह उन्हां दा ते अकाउंट नंबर वगैरह ते ओ सारा तुहानू अखीर च दवांगा। सरदार परमजीत सिंह लाइन नंबर 4 सत श्री अकाल जी। सत श्री अकाल दोहां सिंघां नूं सत श्री अकाल जी। मेरा क्वेश्चन ये आ जी किन्नियां फैमिलियां सिख फैमिलियां कीआं का वाइफ
ਆਪਣੇ ਹੋਰਸ ਵਿੱਚ, ਤੇ ਨਾਲੇ ਇਹਨਾਂ ਨੂੰ ਪੁੱਛ ਰਹੇ ਹੋ ਸੂਰਜ ਕਿੰਨੇ ਵਜੇ ਮਿਟਦਾ ਹੁਣ ਤੇ ਕਿੰਨੇ ਵਜੇ ਚੜ੍ਹਦਾ, ਇਹੋ ਹੀ ਕੁਐਸਚਨ ਹੈ ਜੀ। ਸਤਿ ਸ੍ਰੀ ਅਕਾਲ। ਹਾਂਜੀ ਜੀ, ਆਪਣੇ ਵਾਈਟ ਹਾਊਸ ਦੇ ਵਿੱਚ ਤਕਰੀਬਨ ਜ਼ਿਆਦਾ ਗਿਣਤੀ ਨਹੀਂ ਪਰ 15 ਕੁ ਪਰਿਵਾਰ ਹੀ ਨੇ ਜਿਹੜੇ ਕਿ ਸਿੱਖ ਧਰਮ ਤੋਂ ਬਿਲੋਂਗ ਕਰਦੇ ਹਨ, ਤੇ ਅੱਛਾ ਉਹਨਾਂ ਦਾ ਬਹੁਤ ਸੋਹਣਾ ਯੋਗਦਾਨ ਹੈ। ਸਾਰੇ ਜਾਣੇ ਆਪਣਾ ਇੱਥੋਂ ਗੁਰਦੁਆਰੇ ਦੀ ਇਮਾਰਤ ਨੂੰ ਬਣਾਉਣ ਚ ਜ਼ੋਰ ਲਾ ਰਹੇ ਹਨ। ਤੇ ਵੈਦਰ ਬਾਰੇ ਥੋੜਾ ਦੱਸਣਾ ਚਾਹੂੰਗਾ ਵੀ ਸਰਦੀਆਂ ਦੇ ਵਿੱਚ ਇੱਥੇ ਜਿੱਦਾਂ ਕਿ 20 ਤੋਂ ਲੈ ਕੇ 21 ਘੰਟੇ ਤੱਕ ਹਨੇਰਾ ਰਹਿੰਦਾ ਵਾ, ਤੇ ਬਾਕੀ 2 ਤੋਂ ਘੰਟੇ ਹੀ ਪੂਰਾ ਸੂਰਜ ਆਉਂਦਾ। ਤੇ ਹੁਣ ਗਰਮੀਆਂ ਜਿੱਦਾਂ ਹੁਣ ਰਾਈਟ ਨਾਲ ਗਰਮੀਆਂ ਚੱਲ ਰਹੀਆਂ ਹਨ, ਰਾਤ ਨੂੰ 12:30 ਵਜੇ ਤੱਕ ਪੂਰਾ ਸੂਰਜ ਛਿਪ ਜਾਂਦਾ ਤੇ ਅੰਮ੍ਰਿਤ ਵੇਲੇ ਫਿਰ ਦੁਬਾਰਾ ਸੂਰਜ ਆਪਣਾ ਬਾਹਰ ਆ ਜਾਂਦਾ ਜੀ। ਤੇ ਇਹ 22 ਘੰਟੇ ਡੇ ਹੁੰਦਾ ਵਾ ਤੇ 2 ਕੁ ਘੰਟੇ ਨਾਈਟ ਰਹਿੰਦੀ ਹੈ ਗਰਮੀਆਂ ਦੇ ਵਿੱਚ। ਟੋਟਲ ਆਪਣਾ ਇੱਦਾਂ ਹੈਗਾ। ਫਿਰ ਤਾਂ ਬੜਾ ਔਖਾ ਕੰਮ ਹੈ ਜੀ, ਅਲੱਗ ਕਿਸਮ ਦਾ ਬਹੁਤ ਵੈਦਰ, ਪਰ ਬੰਦੇ ਉਸ ਤਰ੍ਹਾਂ ਹੀ ਫਿਰ ਹੋ ਜਾਂਦੇ ਆ। ਠੰਡ ਦੇ ਵਿੱਚ ਉਸ਼ਪ੍ਰੀਤ ਸਿੰਘ ਜੀ, ਠੰਡ ਬਹੁਤ ਹੈ ਜੀ ਫਿਰ? ਹਾਂਜੀ ਹਾਂਜੀ, ਲਾਸਟ ਈਅਰ ਮੈਂ ਆਇਆ ਸੀਗਾ, ਮੈਨੂੰ ਵੀ ਥੋੜਾ ਸਰਪ੍ਰਾਈਜ਼ ਮਿਲਿਆ ਸੀਗਾ, ਤੇ ਮੇਰਾ ਕੰਮ ਵੀ ਪਲੰਬਿੰਗ ਦਾ ਸੀਗਾ ਤੇ -30-35 ਦੇ ਵਿੱਚ ਬਾਹਰ ਕੰਮ ਕਰਨਾ ਪੈਂਦਾ ਸੀਗਾ, ਤੇ ਠੰਡ ਥੋੜੀ ਕਿਉਂਕਿ ਨੌਰਥ ਦਾ ਇਹ ਥੋੜਾ ਜਿਹਾ ਨੁੱਕਰ ਪੈ ਜਾਂਦੀ ਹੈ, ਉਹਦੇ ਕਰਕੇ ਠੰਡ ਵੀ ਥੋੜੀ ਜ਼ਿਆਦਾ ਹੈਗੀ ਹੈ ਇੱਥੇ ਆਮ ਸ਼ਹਿਰਾਂ ਨਾਲੋਂ, ਟੋਰਾਂਟੋ ਨਾਲੋਂ ਜਾਂ ਆਪਣੇ ਸਰੀ ਜਾਂ ਬਾਕੀਆਂ ਸ਼ਹਿਰਾਂ ਨਾਲੋਂ ਤਾਂ ਬਹੁਤ ਜ਼ਿਆਦਾ ਡਿਫਰੈਂਸ ਹੈ ਇੱਥੇ ਜੀ ਵਿੰਟਰ ਦਾ। ਤੇ ਜਿਹੜਾ ਮਤਲਬ ਜੇ ਆਪਾਂ ਨੂੰ ਆ ਵਾਟਰ ਲਾਈਨ ਵਾਲਾ ਚੱਕਰ ਨਾ ਪੈਂਦਾ ਫਿਰ ਸੌਖੇ ਸੀ। ਹੁਣ ਬਿਨਾਂ ਪਾਣੀ ਤੋਂ ਗੁਰਦੁਆਰਾ ਸਾਹਿਬ ਨੂੰ ਚਲਾਉਣਾ ਬਹੁਤ ਔਖਾ ਹੈ। ਉਹ ਪਾਣੀ ਤੋਂ ਬਿਨਾਂ ਕੋਈ ਹੋਰ ਅਲਟਰਨੇਟਿਵ ਵੇਖਿਆ, ਕੋਈ ਆਪਣਾ ਬੋਰਵੈਲ ਵਗੈਰਾ ਕੋਈ ਇਸ ਤਰ੍ਹਾਂ ਦਾ ਕੋਈ ਅਲਟਰਨੇਟਿਵ ਦੇਖਿਆ ਜੀ? ਜਦੋਂ ਆਪਣਾ ਵੈਸੇ ਇਹਦੀ ਕਲੋਜ਼ਿੰਗ ਡੇਟ ਐਕਚੁਅਲ ਡੇਟ ਨਾ 8 April ਦੀ ਸੀਗੀ, ਤੇ ਸਾਡਾ ਇੱਥੇ ਕੋਈ ਖਾਨਪੁਰ ਸਾਹਿਬ ਵੀ ਨਹੀਂ ਹੋਇਆ ਸੀਗਾ, ਤੇ ਅਸੀਂ ਸ਼ੁਰੂਆਤ ਖਾਨਪੁਰ ਸਾਹਿਬ ਤੋਂ ਸ਼ੁਰੂ ਕਰਨਾ ਚਾਹੁੰਦੇ ਸਨ, ਪਰ ਜਦੋਂ ਮਤਲਬ 15 May ਆਈ ਤੇ ਸਾਨੂੰ ਜਦੋਂ ਆਪਣੀ ਗਵਰਨਮੈਂਟ ਵਾਲਿਆਂ ਨੇ ਮੈਸੇਜ ਈਮੇਲ ਪਾਈ ਸੀਗੀ, ਉਹਨਾਂ ਨੇ ਇਹੀ ਚੀਜ਼ ਲਿਖ ਕੇ ਦਿੱਤੀ ਸੀਗੀ ਵੀ ਉਹ ਪਾਣੀ ਦੀ ਸਪਲਾਈ ਘੱਟ ਰਹੀ ਹਨ, ਵੀ ਸਾਨੂੰ ਡੇਟ ਥੋੜੀ ਵਧਾਉਣੀ ਪੈਣੀ ਹੈ 3-4 ਮਹੀਨੇ ਅੱਗੇ। ਤੇ ਉਹ ਜਿਹੜਾ ਸਾਡਾ ਖਾਨਪੁਰ ਸਾਹਿਬ ਹੋਇਆ ਸੀਗਾ ਉਹ ਵੀ ਅਸੀਂ ਪੁਰਾਣੀ ਬਿਲਡਿੰਗ ਦੇ ਵੀ ਕੀਤਾ ਚੜ੍ਹ ਮਤਲਬ ਨਵੇਂ ਗੁਰਦੁਆਰੇ ਚੜ੍ਹਦੀ ਕਲਾ ਲਈ। ਤੇ ਹੁਣ ਪਾਣੀ ਦੀ ਸਪਲਾਈ ਨੂੰ ਲੈ ਕੇ ਜਿੱਦਾਂ ਕਿ ਅਸੀਂ ਹੱਲਾਸ਼ੇਰੀ ਮਾਰਦੇ ਪਏ ਹਾਂ ਵੀ ਇਹੀ ਆ ਵੀ ਅਸੀਂ ਮਤਲਬ ਡੋਲਣਾ ਨੀ ਹੈਗਾ, ਹਿੰਮਤ ਪੂਰੀ ਰੱਖੀ ਹੋਈ ਆ ਇਹਦੀ। ਮਤਲਬ ਜੋ ਕਮੇਟੀ ਵੱਲੋਂ ਡਿਸਾਈਡ ਕੀਤਾ ਗਿਆ ਸੀਗਾ ਵੀ ਸਾਡਾ ਟਾਰਗੇਟ ਇੰਨਾ ਜ਼ਿਆਦਾ ਨੀ ਹੈਗਾ, ਜੇ ਸਾਰੇ ਕੈਨੇਡਾ ਜਾਂ ਬਾਹਰਲੇ ਜਿੰਨੇ ਵੀ ਦੇਸ਼ ਜੇ ਸਾਰਾ ਤੱਕ ਇਹ ਮੈਸੇਜ ਪਹੁੰਚਿਆ ਜਾਵੇ ਵੀ ਇਹ ਕੈਨੇਡਾ ਦੀ ਬਿਲਕੁਲ ਹੀ ਨੁੱਕਰ ਤੇ ਵੀ ਸੱਚੇ ਪਾਤਸ਼ਾਹ ਦਾ ਘਰ ਬਣ ਰਿਹਾ, ਖਾਲਸੇ ਦਾ ਘਰ ਬਣ ਰਿਹਾ, ਜੇ ਸਾਰੇ ਜਾਣੇ ਆਪਣੇ ਆਪਣੇ ਪੱਧਰ ਤੇ ਜਿੰਨਾ ਵੀ ਥੋੜਾ ਬਹੁਤਾ ਕਰ ਸਕਦੇ ਹਨ ਤੇ ਇਹ ਟਾਰਗੇਟ ਅਸੀਂ ਅਚੀਵ ਕਰ ਸਕਦੇ ਹਾਂ, ਤੇ ਮੇਰੇ ਹਿਸਾਬ ਨਾਲ ਪਾਣੀ ਦਾ ਪ੍ਰਬੰਧ ਅਸੀਂ ਸ਼ੁਰੂ ਕਰਵਾ ਸਕਦੇ ਹਾਂ। ਪਰ 8 July ਤੋਂ ਬਾਅਦ ਕਿਉਂਕਿ ਉਹਦੀ ਕੰਸਟਰਕਸ਼ਨ ਵੀ ਹੋਣੀ ਆ, ਅਲਟਰਨੇਟਿਵ ਆਪਸ਼ਨ ਇਹੀ ਰੱਖੀ ਸੀਗੀ ਵੀ ਜਿਹੜੇ ਪਾਣੀ ਦੇ ਟੈਂਕ ਹੁੰਦੇ ਹਨ ਉਹ ਹਰ ਮਤਲਬ 2-3 ਮਹੀਨੇ ਤੱਕ $300 ਰੀਫਿਲ ਹੁੰਦੇ ਹਨ, ਤੇ ਅਸੀਂ ਉਸ ਚੀਜ਼ ਦਾ ਵੀ ਪ੍ਰਬੰਧ ਕਰ ਰਹੇ ਹਾਂ ਵੀ ਕਿਸੇ ਤਰੀਕੇ 8 July ਦੇ ਵਿੱਚ ਅਸੀਂ ਐਂਟਰ ਕਰ ਜਾਈਏ ਤੇ ਉਸ ਟੈਂਕ ਦੇ ਥਰੂ ਅਸੀਂ ਟੈਂਪਰੇਰੀ ਪਾਣੀ ਦੀ ਸਪਲਾਈ ਲਵਾਂਗੇ। ਪਰ ਜੇ ਆਪਾਂ ਦੇਖੀਏ ਵੀ ਇਹ ਲੌਂਗ ਟਾਈਮ ਵਾਸਤੇ ਆਪਾਂ ਨੂੰ ਜ਼ਿਆਦਾ ਵੈਲਿਊਏਬਲ ਨਹੀਂ ਰਹੂਗਾ। ਤੇ ਅੱਛਾ ਹੁਣ ਇਹ ਦੱਸੋ ਬਈ ਜਿਨ੍ਹਾਂ ਨੇ ਫੋਨ ਨੰਬਰ ਤਾਂ ਤੁਹਾਡਾ ਮੈਂ ਦੇ ਦੇਣਾ ਹੈ, ਤੇ ਹੁਣ ਜਿਨ੍ਹਾਂ ਨੇ ਇਹਦੇ ਚ ਆਪਣੀ ਜਥਾਯੋਗ ਜਿਹੜੀ ਸੇਵਾ ਕਰਨੀ ਹੈ ਉਹ ਕਿਵੇਂ ਕੀਤਾ ਜਾ ਕਿਵੇਂ ਹੋ ਸਕਦੀ ਹੈ ਜੀ? ਜਿਹੜੀ ਕਿ ਸਾਡੀ ਡੋਨੇਸ਼ਨ ਹੈ ਰਾਈਟ ਨਾਓ ਆ ਰਹੀ ਹੈ ਜੀ, ਇਹ 2 ਮੈਥਡ ਦੇ ਥਰੂ ਆ ਰਹੀ ਹੈ। ਤੇ ਇੱਕ ਤਾਂ ਹੈ ਜੀ ਆਪਣੀ ਥਰੂ ਈਮੇਲ, ਜਿਹੜੀ ਕਿ ਸਾਰੇ ਜਣੇ ਮੇਰੇ ਖਿਆਲ ਜਾਣੂ ਨੇ ਵੀ ਇੱਕ ਈਮੇਲ ਇੰਟਰੈਕ ਆਪਾਂ ਕਰ ਸਕਦੇ ਹਾਂ, ਜਿਹਦੀ ਕਿ ਸੈਪਰੇਟ ਈਮੇਲ ਆਪਾਂ ਬਣਾਈ ਹੋਈ ਹੈ ਇੱਥੇ ਗੁਰੂਆਂ ਦੇ ਨਾਮ ਦੀ, ਤੇ ਉਹ ਈਮੇਲ ਹੈ ਜੀ whitehorse6society@gmail.com। ਤੇ ਇਹ ਜਿਹੜੀ ਈਮੇਲ ਹੈ ਇਹ ਆਪਣੇ BMO ਬੈਂਕ ਦੇ ਨਾਲ ਰਜਿਸਟਰ ਹੈ, ਤੇ ਜੇ ਕਿਸੇ ਨੇ ਸਿੱਧਾ ਹੀ ਅਕਾਊਂਟ ਚ ਪਾਣੇ ਹਨ ਉਹ ਉਹਦਾ ਮੈਂ ਤੁਹਾਨੂੰ ਟ੍ਰਾਂਸਫਰ ਨੰਬਰ ਤੇ ਅਕਾਊਂਟ ਨੰਬਰ ਦੇ ਦਿੰਦਾ, ਤੇ ਉਹਦਾ ਮੈਂ ਟਾਈਟਲ ਦੇ ਦਿੰਦਾ ਵੀ ਜਿਹਦੇ ਕਿ ਅੰਡਰ ਤੁਸੀਂ ਆਪਣਾ ਉਹ ਸਿੱਧੇ ਅਕਾਊਂਟ ਚ ਪਾ ਸਕਦੇ ਹੋ, ਜਿਹਦਾ ਕਿ ਟ੍ਰਾਂਸਫਰ ਨੰਬਰ 9980। ਹਾਂਜੀ 9980 80, ਤੇ ਜਿਹਦਾ ਅਕਾਊਂਟ ਨੰਬਰ ਹੈ 8840422 8840422। ਹਾਂਜੀ ਇਹ ਟਾਈਟਲ ਗੁਰੂ ਨਾਨਕ ਸਿੱਖ ਆਰਗੇਨਾਈਜੇਸ਼ਨ ਆਫ ਯੂਕੋਨ ਦੇ ਅੰਡਰ ਰਜਿਸਟਰਡ ਆ।
ਬੈਂਕ ਆਫ ਮੌਂਟਰੀਅਲ ਚ ਜੀ? ਹਾਂਜੀ, ਇਹ ਬੈਂਕ ਆਫ ਮੌਂਟਰੀਅਲ ਦੇ ਅੰਡਰ ਰਜਿਸਟਰਡ ਆ ਜੀ। ਤੇ ਅਕਾਊਂਟ ਦਾ ਨੰਬਰ ਨਾਂ ਕੀ ਹੈ ਜੀ? ਅਕਾਊਂਟ ਨਾਮ ਨੀ, ਵੈਸੇ ਤੇ ਬੀ ਐਮ ਓ ਆ ਆਪਣਾ ਬੈਂਕ ਆ, ਜੇ ਤੁਸੀਂ ਸਿਰਫ ਅਕਾਊਂਟ ਤੇ ਗੁਰੂ ਨਾਨਕ ਜਿਹੜਾ ਬਾਅਦ ਚ ਦੱਸਿਆ ਸੀ ਅਕਾਊਂਟ ਤੇ ਨੌ ਗੁਰੂ ਨਾਨਕ ਸਿੱਖ ਆਰਗੇਨਾਈਜੇਸ਼ਨ ਆਫ ਯੂਕੋਨ। ਓਕੇ, ਗੁਰੂ ਨਾਨਕ ਸਿੱਖ ਆਰਗੇਨਾਈਜੇਸ਼ਨ ਆਫ ਯੂਕੋਨ ਅੱਛਾ ਜੀ। ਤੇ ਦੂਸਰੀ ਜਿਹੜੀ ਆਪਣੇ ਈ ਟ੍ਰਾਂਸਫਰ ਦੀ ਕੀ ਸੀ ਜੀ ਈਮੇਲ? ਈਮੇਲ ਸੀਗੀ ਜੀ whitehorsesikhsociety@gmail.com whitehorsesikhsociety@gmail.com। ਅੱਛਾ ਅਸ਼ਪ੍ਰੀਤ ਸਿੰਘ ਜੀ, ਤੁਹਾਡਾ ਨੰਬਰ 1866 ਹੈ ਨਾ? 667 ਜੀ, 867-687-1313। ਇੱਕ ਵਾਰ ਦੁਬਾਰਾ ਬੋਲਿਓ ਜੀ, 1-867-687-1313। ਅੱਛਾ, ਤੁਸੀਂ ਕੁਛ ਵੀਡੀਓਜ਼ ਵੀ ਇਸ ਗੁਰਦੁਆਰਾ ਸਾਹਿਬ ਦੀਆਂ ਤੇ ਤੁਸੀਂ ਇਨਫੋਰਮੇਸ਼ਨ ਕੁਛ ਅਪਲੋਡ ਕੀਤੀ ਹੋਈ ਆ, ਉਹ ਕਿੱਥੇ ਕੀਤੀ ਹੋਈ ਹੈ ਜੀ? ਉਹ ਵੀਡੀਓਜ਼ ਤੇ ਮੇਰਾ ਖਿਆਲ ਜਿਹੜਾ ਕਿ ਯੂਟਿਊਬ ਤੇ ਆਪਣਾ ਚੈਨਲ ਵੀ ਹੈਗਾ ਵਾਈਟ ਹਾਊਸ ਸਿੱਖ ਸੁਸਾਇਟੀ ਦਾ, ਜੇ ਕਿਸੇ ਨੇ ਵੀਡੀਓਜ਼ ਦੇਖਣੀਆਂ ਹਨ ਤੇ ਉਹ ਵਾਈਟ ਹਾਊਸ ਸਿੱਖ ਸੁਸਾਇਟੀ ਯੂਟਿਊਬ ਤੇ ਜਾ ਕੇ ਆਪਣਾ ਸਰਚ ਕਰਕੇ ਉੱਥੇ ਸਾਰਾ ਏ ਟੂ ਜੈਡ ਮਟੀਰੀਅਲ ਉੱਥੇ ਆ ਜਾਏਗਾ। ਤੇ ਉਸ ਉਹਦੇ ਵਿੱਚ ਅਸੀਂ ਪਾਣੀ ਦਾ ਵੀ ਸਾਰਾ ਜਿਹੜਾ ਕਿ ਦੱਸਿਆ ਹੋਇਆ ਵੀ ਕਿੱਥੋਂ ਸਪਲਾਈ ਸਾਡੀ ਕੱਟੀ ਤੇ ਕਿੱਥੇ ਤੱਕ ਆਉਣੀ ਆ, ਤੇ ਨਵੇਂ ਗੁਰਦੁਆਰੇ ਦੀਆਂ ਫੋਟੋਜ਼ ਤੇ ਜਿਹੜੀ ਕੰਸਟਰਕਸ਼ਨ ਹੋ ਰਹੀ ਹੈ ਤੇ ਸਾਰਾ ਕੁਛ ਵੀਡੀਓ ਦੇ ਵਿੱਚ ਹੈਗਾ। ਤੇ ਜੇ ਆਪਾਂ ਆਪਣਾ ਗੂਗਲ ਤੇ ਵੀ ਜੇ ਸਰਚ ਮਾਰਾਂਗੇ ਵਾਈਟ ਹਾਊਸ ਸਿੱਖ ਗੁਰੂ ਘਰ, ਉਹਦੇ ਵਿੱਚ ਵੀ ਬਥੇਰਾ ਬਹੁਤ ਮਟੀਰੀਅਲ ਹੈਗਾ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਤੇ ਹੁਣ ਬੇਨਤੀ ਇਹ ਹੈ ਜੀ, ਕਮਿਊਨਿਟੀ ਸਾਰੀ ਸੁਣਦੀ ਹੈ, ਜਿੱਥੇ ਵੀ ਤੁਸੀਂ ਦੁਨੀਆਂ ਚ ਬੈਠੇ ਹੋ, ਆਸਟ੍ਰੇਲੀਆ ਵਾਲਿਆਂ ਨੇ ਥੋੜੇ ਸਮੇਂ ਲਈ ਸੁਣਨਾ ਤੇ ਅਮਰੀਕਾ ਦੇ ਵਿੱਚ ਜਾਂ ਯੂਰਪ ਜਿੱਥੇ ਬੈਠੇ ਹੋ, ਇਹ ਜੇ ਤੁਸੀਂ ਗੂਗਲ ਮੈਪ ਤੇ ਜਾਓਗੇ ਯੂਕੋਨ ਟੈਰੀਟੋਰੀ ਹੈ ਇੱਕ ਸਾਡੀ ਯੂਕੋਨ, ਉਹਦੇ ਵਿੱਚ ਉਹਦੀ ਰਾਜਧਾਨੀ ਹੈ ਵਾਈਟ ਹਾਊਸ, ਤੇ ਕੈਨੇਡਾ ਦੇ ਇੱਕ ਬੰਨੇ ਅਮਰੀਕਾ ਤੇ ਅਮਰੀਕਾ ਦਾ ਇੱਕ ਸੂਬਾ ਦੂਸਰੇ ਬੰਨੇ ਅਲਾਸਕਾ ਜਿਹਨੂੰ ਕਹਿੰਦੇ ਨੇ, ਉਹਦੇ ਸੰਨ ਦੇ ਵਿੱਚ ਜਿਹੜਾ ਕੈਨੇਡਾ ਤੇ ਅਲਾਸਕਾ ਦੇ ਦਾ ਜਿਹੜਾ ਟੂਰ ਹੈ, ਲੋਕ ਜਿੱਥੇ ਆਪਣੇ ਬਾਈ ਸ਼ਿਪ ਜਾਂਦੇ ਨੇ, ਉਸ ਤੋਂ ਬਿਨਾਂ ਰੋਡ ਦਾ ਇੱਕ ਬਹੁਤ ਵਧੀਆ ਇਹ ਜਿਹੜਾ ਇੱਕ ਰੂਟ ਹੈ, ਇੱਥੋਂ 3000 ਕਿਲੋਮੀਟਰ ਹੈ ਵਾਈਟ ਹਾਊਸ, ਮੋਟਰਸਾਈਕਲਾਂ ਤੇ ਵੀ ਲੋਕ ਜਾਂਦੇ ਨੇ, ਕਾਰਾਂ ਦੇ ਵਿੱਚ ਵੀ ਜਾਂਦੇ ਨੇ। ਬਹੁਤ ਜ਼ਿਆਦਾ ਕੁਦਰਤੀ ਹੈ, ਜਦ ਇੱਥੋਂ ਤੁਸੀਂ ਵੈਨਕੂਵਰ ਤੋਂ ਜਾਂਦੇ ਹੋ, ਮਤਲਬ ਤੁਸੀਂ ਜਿਹੜੇ ਜਾਣਾ ਚਾਹੁਣ ਇਹ ਟੂਰ ਤੇ, ਫਿਰ ਸਾਡੀ ਜੇ ਜਗ੍ਹਾ ਉੱਥੇ ਬਣ ਜਾਵੇ, ਗੁਰਦੁਆਰਾ ਸਾਹਿਬ ਬਣ ਜਾਵੇ ਤੇ ਗੁਰੂ ਮਹਾਰਾਜ ਦੇ ਲੰਗਰ ਲੋਹ ਲੰਗਰ ਤਪਣ ਤੇ ਉੱਥੇ ਰੂਮ 5-10 ਬਣ ਜਾਣ, ਤੇ ਸਾਡੀ ਅਗਲੀ ਪੀੜ੍ਹੀ ਸਾਡੇ ਜਵਾਕ ਉੱਥੇ ਜਾ ਰਹੇ ਨੇ, ਇਮੀਗ੍ਰੇਸ਼ਨ ਦੇ ਕੁਛ ਰੂਲ ਥੋੜੇ ਜੇ ਨਰਮ ਨੇ। ਅਸ਼ਪ੍ਰੀਤ ਸਿੰਘ ਹੋਣੀ ਵੀ ਇੱਕ ਵਿਦਿਆਰਥੀ ਦੇ ਰੂਪ ਦੇ ਵਿੱਚ 2016 ਚ ਆਏ, ਪਰ ਜਿਹਦੇ ਦੇ ਵਿੱਚੋਂ ਜਿਹਨਾਂ ਤੋਂ ਸੇਵਾ ਜਿਹਨਾਂ ਨੇ ਗੁਰੂ ਮਹਾਰਾਜ ਨੇ ਜਿਹਨਾਂ ਤੋਂ ਕਰਾਉਣੀ ਆ ਉਹਨਾਂ ਨੇ ਕਰਨੀ। ਤੇ ਇੱਕ ਆਪਣੀ ਕਮਿਊਨਿਟੀ ਦੇ ਚਿਰਾਂ ਦੇ ਬੰਦੇ ਉੱਥੇ ਰਹਿੰਦੇ ਨੇ, ਸਰਦਾਰ ਰਵਨੀਤ ਸਿੰਘ ਭੁੱਲਰ ਨੇ, ਜਿਹੜੇ ਸੈਨਿਕ ਸਕੂਲ ਕਪੂਰਥਲੇ ਪੜ੍ਹੇ ਹੋਏ ਨੇ, ਉਹ ਪਰਿਵਾਰ ਉਹਨਾਂ ਦੇ ਪਿਤਾ ਜੀ ਪ੍ਰੋਫੈਸਰ ਸਨ ਤੇ ਭੁੱਲਰ ਸਾਹਿਬ ਦਾ ਪਰਿਵਾਰ ਚਿਰਾਂ ਦਾ ਉੱਥੇ ਰਹਿ ਰਿਹਾ। ਅਸ਼ਪ੍ਰੀਤ ਸਿੰਘ ਜੀ, ਰਵਨੀਤ ਸਿੰਘ ਭੁੱਲਰ ਹੋਣੀ ਬਿਲਕੁਲ ਤੁਹਾਡੀ ਸੁਸਾਇਟੀ ਤੁਹਾਡੇ ਨਾਲ ਰਲ ਕੇ ਕੰਮ ਕਰ ਰਹੇ ਨੇ? ਹਾਂਜੀ ਹਾਂਜੀ, ਸਾਡੇ ਬੋਰਡ ਮੈਂਬਰਾਂ ਦੇ ਵਿੱਚ ਇੱਕ ਮੈਂਬਰ ਨੇ ਜੀ, ਉਹ ਵੀ ਵਾਈਸ ਪ੍ਰੈਜ਼ੀਡੈਂਟ ਦੇ ਨਾਂ ਤੇ, ਉਹਨਾਂ ਨੂੰ ਰਵੀ ਭੁੱਲਰ ਦੇ ਨਾਮ ਨਾਲ ਜਾਣਿਆ ਜਾਂਦਾ। ਉਹ ਚਿਰਾਂ ਦੇ ਪਰਿਵਾਰ ਰਹਿ ਰਿਹਾ ਜੀ, ਉਹ ਤਾਂ ਵਾਈਟ ਹਾਊਸ ਚਿਰਾਂ ਦੇ ਰਹਿ ਰਿਹਾ ਮੈਨੂੰ ਪਤਾ ਲੱਗਿਆ। ਹਾਂਜੀ ਜੀ, ਇੱਥੋਂ ਕੁਛ ਕਿਸਾਨ ਮੇਰੇ ਕੋਲ, ਮੈਨੂੰ ਐਗਜੈਕਟ ਨੰਬਰ ਤਾਂ ਨਹੀਂ ਪਤਾ, ਪਰ ਉਹ ਪੁਰਾਣੇ ਸਾਲਾਂ ਤੋਂ ਇੱਥੇ ਨੇ। ਹਾਂਜੀ, ਇੱਕ ਮਿੰਟ ਹੋਲਡ ਕਰਿਓ, ਆਪਾਂ ਇਹਨੂੰ ਰੈਪ ਅਪ ਕਰਾਂਗੇ। ਖਾਲਸਾ ਜੀ, ਲਾਈਨ ਨੰਬਰ 2 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਦੋਂ ਹਰੀਵਰ ਸਾਹਿਬ ਦਾ ਗੁਰਦੁਆਰਾ ਸਾਹਿਬ ਪਾਣੀ ਲੱਗਾ ਨਾ, ਤਾਂ ਬਹੁਤ ਦੂਰੋਂ ਦੂਰੋਂ ਹਿੱਸਾ ਪਾਇਆ ਸੰਗਤਾਂ ਨੇ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਕੋਈ ਵੱਡੀ ਗੱਲ ਨਹੀਂ ਹੈ, ਇਹ ਹਰ ਪਰਿਵਾਰ ਨੂੰ ਇਹ $25 ਵੀ ਪਾ ਦੇਣ
ਬਿਲਕੁਲ ਉਨੀ ਰਕਮ ਪੂਰੀ ਹੋ ਜੂ ਔਰ ਜਿਹੜਾ ਨੰਬਰ ਬਿਲਕੁਲ ਕਿਰਪਾ ਕਰਕੇ ਜਿਹੜਾ ਨੰਬਰ ਬੋਲਦੇ ਆ ਉਹ ਏਦਾਂ ਬੋਲੋ 9980884042 ਤੁਸੀਂ ਇੰਨਾ ਜਲਦੀ ਬੋਲ ਰਹੇ ਦਿੰਦੇ ਹੋ ਉਹ ਕੋਈ ਤੁਹਾਡਾ ਟੈਲੀਫੋਨ ਨੰਬਰ ਹੀ ਨੀ ਲਿਖ ਸਕੇ ਮੈਂ ਬੋਲ ਦਿੰਦਾ ਜੀ ਖਾਲਸਾ ਜੀ ਮੈਂ ਬੋਲ ਦਿੰਦਾ ਮੇਰੇ ਕੋਲ ਲਿਖਿਆ ਹੋਇਆ ਜਿੰਨੀ ਵਾਰ ਕਹੋ ਉਨੀ ਵਾਰ ਬੋਲਦਾ ਰਿਪੀਟ ਕਰੋ ਤਾਂ ਕਿ ਲੋਕ ਓਕੇ ਜੀ ਓਕੇ ਹੁਣੇ ਲਿਖਾਉਣਾ ਮੈਂ ਲਿਖਾਈ ਜਾਊ ਮੇਰੇ ਹੀ ਹੈ ਅੱਛਾ ਬਹੁਤ ਵਧੀਆ ਗੱਲ ਖਾਲਸਾ ਜੀ ਨੇ ਕੀਤੀ ਹੈ ਵੀ ਜੇ ਪਰ ਫੈਮਿਲੀ ਹੋਈ $20-25 ਆਪਾਂ ਭੇਜ ਦਈਏ ਜੇ ਦੇਖੀਏ ਇਕੱਲੇ ਵੈਨਕੂਵਰ ਦੇ ਵਿੱਚ 50,000 ਦੇ ਕਰੀਬ ਆਪਾਂ ਪਰਿਵਾਰ ਹਾਂ 2,00,000-2,50,000 ਹੈ 50,000 ਦੇ ਕਰੀਬ ਬਹੁਤ ਮਤਲਬ ਘੱਟ ਜੇ 50,000 ਪਰਿਵਾਰ ਹੋਵੇ $20 ਨਾਲ ਸਾਡਾ ਤਾਂ $1,000,000 ਬਣ ਗਿਆ ਸਾਨੂੰ ਤਾਂ ਮੁੱਕਣੇ ਨੀ ਪੈਸੇ ਸੋ ਸਾਰਿਆਂ ਨੂੰ ਪਲੀਜ਼ ਬੇਨਤੀ ਹੈ ਢਿੱਲ ਨਾ ਕਰਿਓ ਮੈਂ ਤੁਹਾਨੂੰ ਯਾਦ ਕਰਾਉਂਦਾ ਰਹਿਣਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਪਡੇਟ ਅਸ਼ਪ੍ਰੀਤ ਸਿੰਘ ਹੁਣੀ ਕਰਦੇ ਰਹਿਣਗੇ ਆ ਕੇ ਬੈਂਕ ਆਫ ਮੌਂਟਰੀਅਲ ਦੇ ਵਿੱਚ ਅਕਾਊਂਟ ਹੈ 9980 ਟ੍ਰਾਂਜਿਟ ਨੰਬਰ ਹੈ 9980 ਮੇਰੇ ਤੋਂ ਬਾਅਦ ਚ ਵੀ ਪੁੱਛ ਲਿਓ ਮੈਂ ਨੋਟ ਕਰ ਲੈਣਾ ਅਕਾਊਂਟ ਨੰਬਰ ਹੈਗਾ 8840422 ਗੁਰੂ ਨਾਨਕ ਸਿੱਖ ਆਰਗੇਨਾਈਜੇਸ਼ਨ ਆਫ ਯੂਕੋਨ ਦੇ ਨਾਂ ਤੇ ਇਹ ਅਕਾਊਂਟ ਹੈ ਈ ਟ੍ਰਾਂਸਫਰ ਜਿਹਨਾਂ ਨੇ ਕਰਨਾ ਵਾਈਟ ਹਾਰਸ ਸਿੱਖ ਸੋਸਾਇਟੀ @gmail.com whitehorsesikhsociety@gmail.com ਸਰ ਅਸ਼ਪ੍ਰੀਤ ਸਿੰਘ ਉਹਨਾਂ ਦਾ ਆਪਣਾ ਬੱਚਾ ਹੀ ਹੈ 1-867-687-1313 1-867-687-1313 ਇਹਨਾਂ ਦਾ ਸੈੱਲ ਨੰਬਰ ਹੈ ਇਹ ਆਪਾਂ ਨੂੰ ਮਦਦ ਕਰਨੀ ਪੈਣੀ ਹੈ ਉੱਥੇ ਫੰਡ ਜਿਹੜੇ ਨੇ $500,000 ਇਹਨਾਂ ਕੋਲ ਇਕੱਠਾ ਹੋ ਗਿਆ ਕਿਉਂਕਿ 4,00,000 ਦੀ ਬਿਲਡਿੰਗ ਆ 4,00,000 ਜੇ ਪਾਣੀ ਦੀ ਲਾਈਨ ਕਹਿੰਦੇ ਨੇ ਲੈ ਕੇ ਆਉਣੀ 8,00,000 2-2.5 ਲੱਖ ਦਾ ਹੋਰ ਸਮਾਨ ਚਲੋ ਫਿਰ ਨਾਲ ਇੱਕ ਕਾਰਨ ਇਹ ਹੈ ਗੋਲਕ ਵੀ ਉਹ ਜੀ ਉਨੀ ਨੀ ਹੋਣੀ ਜਿੰਨੀ ਆਪਣੇ ਇੱਥੇ ਗੁਰਦੁਆਰਾ ਘਰਾਂ ਗੁਰੂ ਘਰਾਂ ਚ ਗੋਲਕ ਹੈ ਜੇ ਸਰੀ ਵਰਗੇ ਇੱਕ ਸ਼ਹਿਰ ਚ 12 ਗੁਰਦੁਆਰਾ ਸਾਹਿਬ ਆਪਾਂ ਰਨ ਕਰਦੇ ਹਾਂ ਤਾਂ ਦੂਰ ਜਿੱਥੇ ਇੱਕ ਲਾਈਨ ਤੇ ਆਪਾਂ ਬੈਠੇ ਹਾਂ ਇੱਕ ਕੌਮ ਉੱਥੇ ਕਮਿਊਨਿਟੀ ਬੈਠੇ ਚਾਹੇ 15 ਪਰਿਵਾਰ ਨੇ 18 ਨੇ ਜਦ ਗੁਰਾਂ ਦੇ ਸਥਾਨ ਬਣ ਗਏ ਕਮਿਊਨਿਟੀ ਵੀ ਜਾਣ ਲੱਗ ਜੂ ਮੂਵ ਵੀ ਹੋਣ ਲੱਗ ਜੂ ਨਹੀਂ ਵੀ ਮੂਵ ਹੋਣ ਅਸੀਂ ਵਿਜਿਟ ਕਰਾਂਗੇ ਅਸੀਂ ਜਾਣ ਜੋਗੇ ਉੱਥੇ ਹੋਵਾਂਗੇ ਸਰ ਰਵਨੀਤ ਸਿੰਘ ਭੁੱਲਰ ਹੋਣੀ ਜਿਹੜੇ ਸੈਨਿਕ ਸਕੂਲ ਕਪੂਰਥਲੇ ਪੜ੍ਹੇ ਨੇ ਉਹਨਾਂ ਨਾਲ ਗੱਲਬਾਤ ਵਾਈਸ ਪ੍ਰੈਜੀਡੈਂਟ ਜਿਹੜਾ ਉਹਨਾਂ ਨੇ ਸੋਸਾਇਟੀ ਦੇ ਪੈਲਸ ਨਾਲ ਉਹ ਕੰਮ ਕਰਦੇ ਨੇ ਇੰਜੀਨੀਅਰ ਨੇ ਉਹਨਾਂ ਦਾ ਨੰਬਰ ਹੈਗਾ 1-867-332-8148 1-867-332-8148 ਮੇਰੇ ਨੰਬਰ ਤੁਸੀਂ ਬਾਅਦ ਚ ਵੀ ਲੈ ਸਕਦੇ ਹੋ ਅਸ਼ਪ੍ਰੀਤ ਸਿੰਘ ਉਹਨਾਂ ਦਾ ਵੀ ਤੇ ਅਸ਼ਪ੍ਰੀਤ ਸਿੰਘ ਜੀ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਅਪਡੇਟ ਤੁਸੀਂ ਕਰਦੇ ਰਹਿਣਾ ਅਗਲੇ ਹਫਤੇ ਫੇਰ ਆਪਾਂ 10-15 ਮਿੰਟ ਗੱਲ ਕਰਾਂਗੇ ਜਦ ਤੱਕ ਆਪਣਾ ਟਾਰਗੇਟ ਪੂਰਾ ਨਹੀਂ ਹੁੰਦਾ ਜਦ ਤੱਕ ਆਪਾਂ ਗੱਲਬਾਤ ਕਰਾਂਗੇ ਤੇ ਫੇਰ ਗੁਰਦੁਆਰਾ ਸਾਹਿਬ ਜਾਂ ਸੁਸ਼ੋਭਿਤ ਹੋ ਜਾਣਗੇ ਆ ਗਰਮੀਆਂ ਦੇ ਵਿੱਚ ਗਾਹਾਂ ਜੁਲਾਈ ਅਗਸਤ ਦੇ ਵਿੱਚ ਦਿਨ ਖੁੱਲਣੇ ਨੇ ਜਿਹੜੀਆਂ ਨੇ ਟਰੈਵਲਿੰਗ ਖੁੱਲ ਜਾਏਗੀ ਫਿਰ ਕਮਿਊਨਿਟੀ ਵਿਜ਼ਿਟ ਵੀ ਕਰੇਗੀ ਧੰਨਵਾਦ ਤੇ ਚੜ੍ਹਦੀ ਕਲਾ ਚ ਰਹਿਣ ਦੀ ਲੋੜ ਹੈ ਇਸ ਨੂੰ ਆਪਾਂ ਇਹ ਆਪਣਾ ਟਾਰਗੇਟ ਪੂਰਾ ਕਰ ਲੈਣਾ ਆਪਾਂ ਹਾਂਜੀ ਜੀ ਹਾਂਜੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਤੁਸੀਂ ਮਹਿਸੂਸ ਕਰ ਸਕਦੇ ਹੋ ਬਈ ਡਿਊਟੀਆਂ ਕਿਹਨਾਂ ਦੀਆਂ ਲੱਗਦੀਆਂ ਨੇ ਜਿਹੜੇ 2016 ਚ ਪੰਜਾਬ ਤੋਂ ਆਉਂਦਾ ਮੁੰਡਾ 4 ਸਾਲ ਬ੍ਰੈਂਪਟਨ ਰਹਿੰਦਾ ਤੇ ਜਦ ਕਹਿੰਦੇ ਵੀ ਯੂਕਨ ਪੱਕੇ ਹੁੰਦੇ ਯੂਕਨ ਜਾਂਦੇ ਜਾ ਕਹਿੰਦੇ ਗੁਰਦੁਆਰਾ ਸਾਹਿਬ ਨੀ ਹੈ ਇੱਥੇ ਤੇ 15 ਹੀ ਪਰਿਵਾਰ ਨੇ ਵਧੀਆ ਗੁਰਦੁਆਰਾ ਸਾਹਿਬ ਬਣ ਜਾਵੇ ਮੇਨਟੇਨ ਇਹਨਾਂ ਨੇ ਕਰ ਲੈਣਾ ਰੌਲਾ ਪੈਣਾ ਨੀ ਕਿਉਂਕਿ ਗੋਲਕ ਦਾ ਜਿਹੜਾ ਉਹ ਬਾਲਾ ਪਸਾਰਾ ਨੀ ਹੋਣਾ ਤੇ ਬਾਲੀ ਗੋਲਕ ਚਾਹੀਦੀ ਵੀ ਇਹ ਲੋੜ ਆ ਫਿਰ ਜਾਂ ਗੋਲਕ ਵੱਧ ਜਾਂਦੀ ਆ ਫਿਰ ਕਹਿੰਦੇ ਕਮਿਊਨਿਟੀ ਨੀ ਫਿਰ ਗੋਲਕ ਦੇ ਹਿਸਾਬ ਨਾਲ ਕਹਿੰਦੇ ਵੀ ਇੱਕ ਹੋਰ ਬਣਾ ਲਓ ਉਹ ਕਹਿੰਦਾ ਇੱਕ ਹੋਰ ਬਣਾ ਲਓ ਉਹ ਕਹਿੰਦਾ ਦੂਜਾ ਬਣਾ ਲਓ ਇਹ ਕੋਈ ਮਾੜੀ ਗੱਲ ਨੀ ਪਰ
एक गल जिहड़ी सब तो यह है बई जब तुसी इन्ने इंस्टीट्यूट मेन मेनटेन करने ने कि उही कम्यूनिटी ने करने जिहड़ी दो करदी सी उहने दस करने ने उसकी जगह जे इन्हां चौधरियों का आपस में प्यार रहे ते ओही जिहड़ा मिलियंस ऑफ डॉलर इन्हां इंस्टीट्यूट्स लई गुरु के दर्शन ने गुरु तो एक ही एक गुरद्वारा साहब के विच भी उही है दूसरे गुरद्वारा साहब भी उही फिर अपना अपने जथेबंदियां ते असीं इत्थे ते तू इत्थे तेरे दस्तार दे लड़ सिद्धे ने मेरे नहीं सिद्धे तेरा पट्टी तेरी चौड़ी नहीं तेरा गात्रा वड्डा तेरा छोटा है मतलब वह फिर उन्होंने मैं फिर टुच्चर कहना टुच्चर की है भी वह इंस्टीट्यूट बनाना इंस्टीट्यूट बन गया फिर उन्होंने इंस्टीट्यूट बनाने वाले ऑर्गेनाइजर को पता होंगे भी मेरे दिमाग च इतने की चलती है जुगाड़ की बनना बनना फिर मैं सो उ जे मिलियन ऑफ डॉलर पहले तो मिलियन ऑफ डॉलर असं कोर्टा च देता फिर मिलियन ऑफ डॉलर के नाल इंस्टीट्यूट चला रहे हैं उही मिलियन ऑफ डॉलर के नाल कोई सिख यूनिवर्सिटी भी बन सकती है कोई ऐसा स्कूल बन सकते जिहड़ा कौम का स्कूल हो पहला भी कौम के नाँ से बने ने पर एक टब्बर के बन के रह गए बने कौम के नाँ से कड कड के कला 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 बेआबरू करके कड़ते हूँ जबकते फिरते हैं दस कि बह गए साडे ऐ हो गया साडे ऐ हो गया जब तक मूहरे खड़े ही डांगा लैके भी गल नहीं असी कर देंगे हूँ कुकिया के दो लंगू मांजे अगले ने हथ घुमा के बिच भी अज तोड़ लियो फिर उही गल होगी एक कम्यूनिटी है एक कौम है तो कौम का तो कम्यूनिटी का जिदन बन जू उदन फिर पता लगू तो ये सानू सियाने होने की लोड़ है इतने की पीढ़ी कोशिश की बीसी सिख कौंसल के मांझते एहजे कंधे भन्ने मुड़ के किसी नौजवान मुंडे ने मूह नहीं की क्योंकि बहुत औखिया जथेदारियां छड़नियां है बड़ा औखा काम कौम के काम के लिए इंस्टीट्यूट जिहड़े दिन रात काम करना चाहिए संगत के जिहड़े गुरुद्वारे ने जिथे संगत जोर कर सकती है संगत के गुरुद्वारे संगत दे जिहड़ा बहुत सच है पर हुण इन्हां दी इही लीडरां नूं नहीं गालां कढ सकदे असीं लीडरां नूं नहीं माड़ा कर सकदे लीडरां नूं चुणदा कौण है इह जिहड़े इंस्टीट्यूट मिलियनज ऑफ डॉलर दे बणे ने जिहड़े गए निजी हत्थां च उन्हां नूं बणाया किहने आ कौम ने जाके गल तो करके दिखायो तुसीं बदकिस्मती है कदे असीं उपर बहन लई लड़ पे कदे थले बहन लई लड़ पे ते फिर हुण असीं बाणी किवें पढ़नी है ते किहड़े संत ने किथे आउणा किहने नहीं आउणा किहने रागमाला पढ़नी किहने नहीं पढ़नी असीं आ योधिआं दे दिन मना के हटे असीं किथे बैठे हां ओ वजूद उहनां ने वजूद ही नहीं रख्या इस बापू खातर ते असीं कहिंदे आ वजूद साडा बापू दी गल ना कर मिलियनज ऑफ डॉलर के नाल कैडा इंस्टीट्यूट बन सकता सी जिथे साडे जवाक तीन तीन चार चार लख डॉलर ला के कोई बॉन्ड तुरिया फिरदा है कोई आयरलैंड च तुरिया फिरदा है कोई हंगरी च तुरिया फिरदा है कोई दुबई च तुरिया बहरीन च तुरिया फिरदा है वह साडे जवाक इत्थे रह सकते वो चार लख की जगह दो लख जे प्राइवेट यूनिवर्सिटी है तो फर्क पढ़ के आउंदे ते प्राइवेट यूनिवर्सिटी साडी भी बन सकती और किथे जे मेरी इट चकती किसी नाल मेरा वजूद नहीं कोई है पंगा यह है चलो हुण जिहड़े डुल गए वेर वह तो नहीं चक के पैने झोले च गाहां वाले सामभ लीए सलाम मनजीत सिंह जी लाइन नंबर टू गिल साहब सत श्री अकाल जी पहली गल का धन्नवाद तुहाडा बहुत बहुत छोटे वीर नूं लैके आउण दा जी ते मैं सॉरी थोड़ा जिहा लेट जॉइन कीता लाइन दे विच मैं अपने चलो जी सेवा करनी है सेवा वाले तो पासा है ही है वह तो चलो मा गुरु महाराज की जो जो अपने हुक्म होगा जिनी क बख्शिश होगी हो जानी है मैं एक अपने छोटे वीर नू मतलब जे हाले लाइन से है यही कहना सी भी मेरा जरा अपना परसनल एक्सपीरियंस है 25-26 साल का जी बिल्डिंग डिपार्टमेंट च सिटी हाल के बिल्डिंगा वाला मेरी जिहड़ी सेवा लाऊंगे मैं सेवा भी करूंगा जे मैनू उत्थे जाना पैंदा मैं उत्थे भी जाऊंगा जी ते जो भी जिमें जिमें मैं गुरुद्वारा साहब लई कुछ भी मदद प्रोफेशनल तरीके नाल कर सकदा मैं हाजरा अपने गल च भला कर गल च अपने भला पा के जी जे हैगा वीर जी गल करा जो नहीं तो मैं ऑफलाइन गल मैं भेज दूंगा जी तुहाडा नंबर सोरी साहब तुहाडे नाल कॉन्टैक्ट कर लैणगे ठीक है जी ठीक है धन्यवाद वीर जी थैंक यू
ਸਰ ਰਵਨੀਤ ਸਿੰਘ ਭੁੱਲਰ ਉਹਨਾਂ ਨੂੰ ਅਗਲੇ ਵੀਕ ਮੈਂ ਸ਼ਾਮਿਲ ਕਰਾਂਗਾ, ਬਹੁਤ ਚਿਰਾਂ ਦੇ ਵਾਈਟ ਹਾਊਸ ਰਹਿੰਦੇ ਨੇ, ਇੰਜੀਨੀਅਰ ਨੇ ਉੱਥੇ, ਤੇ ਉਹ ਵੀ ਜਾਣਕਾਰੀ ਦੇਣਗੇ। ਸਾਰਿਆਂ ਨੂੰ ਬੇਨਤੀ ਹੈ ਜੀ, ਆਪਣਾ ਬਣਦਾ ਸਰਦਾ ਯੋਗਦਾਨ ਪਾ ਦਿਓ। ਕੁਛ ਵੀ 5 ਲੱਖ ਦਾ ਫੰਡ ਕੋਈ ਵੱਡਾ ਫੰਡ ਨਹੀਂ, ਕਮਿਊਨਿਟੀ ਬਹੁਤ ਹੈ, ਤੇ ਇਹੀ ਬੇਨਤੀ ਹੈ। ਜਾਣਕਾਰੀ ਕੋਈ ਲੈਣੀ ਹੋਵੇ ਮੇਰੇ ਤੋਂ ਬਾਅਦ ਚ ਹੋਰ ਲੈ ਸਕਦੇ।